दो मिनट बड़ा बंदे का जरूरी कॉल। ठीक हेलो हेलो देख रहे हो भाई, सुन 10 मिनट से कॉल करता, शूट कर रहे थे। जेठ आ गया भाई, जो पूरा मार रहा है। हटे नहीं। मैं एक लुकड़ मिची खेली, एक मैं बंटे बॉ खेले। चुंच निक्का ओह हाँ, बंटे बॉ खेलने मैं यार बंटे पता नहीं की साहब सी। मेरे घर तो मेरा बहुत कटापा चढ़ा है बंटे यार। हाँ सारे बंटे नहीं खेलने, मैं बहुत खेले। मैनू बंटे तो खेडन देंदे सी, ओह ताश नहीं सी भाई सानू खेडन देंदे, तां साडे तो ताश विच बहुत कटा। ताश मन्ने भी मैं तो खेली है यार। मैं कुछ घरां च देखा भी घरे ताश नहीं वड़ना चाहिंदा ना भी, ऊन ओहदे घरे मतलब पूरा आमे दारू पी जांगे चिकन खाई जांगे, पूरा पूरी डोमेस्टिक वायलेंस चलू, ओहदा घर वाली पूरी कुटदा ओह। पर नहीं नहीं ताश नहीं, ताश नहीं। ओ अगे एक्चुअल च उहनां नू बिठा के पुछ लो ना भी हां की प्रॉब्लम है ताश च, माड़ी हुंदी है खेडिया नहीं करदे है। जुआ जुआ कहां जुआ आयो पर इहने आंगनवाड़ी ना, आंगनवाड़ी नू जंदा लग्गे फिर उसके बाद ना बंटा मा एक 2 रुपए का ना एक मोटा सा गोला सारिया मैं डिफिकल्टीज फेस करा था भी, जो चक्री खेल रहे भी इस तरह जी एवरेज टाइप ऑफ गोली आ भी, तो एक बंटा कटे थी तरह जी गोला था उन तो मेल का मारो 4-5 कट दी, 4-5 कट दी क्या तो दूजे रोन नहीं लगे भी साड़ी गोली भांदी ने एक चक्की आए हूं मैनू की है मतलब बंटिया के डब्बे पता किधर गए बचपन लंघ गया कमाई कर दे आखिरी बार देखे हो गए जित के तू आया होगा कल खेडने जाऊ कुछ साल तो मैं दराज मैं मिलते गए 3-4 बंटे मिल गए ना पर पूरा होने क्यों दूजी भी मेजरिंग टेप होंगी सी दो उंगला हूं मैं रखता जी छे उंगल तेरे दो मोटी उंगला ने बी रोडी पिटदा तूता कहने फिर एक गुल्ली डंडा सब था गुल्ली डंडा देखे भी जे तू क्रिकेट खेलता होगा जेडे ठेठ पुंड पिंड मुंडे खुंडे हो तेरा फुद्दू बना भी असली गेम तो गुल्ली डंडा है। हाँ गेम है भैं चो क्रिकेट बॉल जी मारे आ गुल्ली डंडा होंगी गेम गुल्ली डंडा ना एक होंगे लल्ला पाना ना इना भैड़ी चीज है इन्नी भैड़ी चीज है मैनू इन्ना ही याद है भी एक ना मुंडा कोई बॉम्बे तो आया होया सीगा किसी के घरे उन्हूं कहने भी लल्ला पाना खेड दे डंडा मारिया जिथे गुली गई है जिन्हें तू खेड रहा तेन गोदी चक लेके जाऊ तक हूं भुल गया पर मैं इन्हें याद है दोपहरे चाह नास बहुत मारा बी जो तक गुल कहना मैं रोटी खान घरे जाना कहना ना जे लल्ला पूरा करे भी डंडा देख ला कहना गाचियां बना दी खाली उसके भी जब उन्हें इधर गुल्ली मारी भी इस तरह करका 1, 2, 3, 4 भी 2 सब्जी 3 2 थाली सवेर से लग्या मैं आउट हो गया 4 2 गाचियां इसकी पड़ी 2 थाली पड़ी इसने फिर खिलन जाना जब इसकी एक गाची खत्म होगी इसके बाद इन्हें 3-4 मेरी बना देनी उसका सारा दिन बारी आ गई सारा दिन आवे आवे आवे
ਫਿਰ ਜਿਹਨੇ ਉਹ ਮੈਂ ਉਹਦੇ ਦੱਸ ਤੂੰ ਤੈਨੂੰ ਹੁੰਦੀ ਆ ਬਾਲ ਬੁੱਚਣ ਦੀ ਆਦਤ ਹੁਣ ਤੇ ਮੈਂ ਇਹਨਾਂ ਨਾਲ ਖੇਡਣ ਗਿਆ ਆਪਣੇ ਪਿੰਡ ਵਾਲਿਆਂ ਨਾਲ ਹੁਣ ਮੈਨੂੰ ਗੁੱਲੀ ਬੁੱਚਣੀ ਹੁੰਦੀ ਆ ਯਾਰ ਨਾ ਤੇ ਨਹੀਂ ਟੈਕਨੀਕ ਹੁੰਦੀ ਉਹ ਹੱਥ ਵਾਲਾ ਲਗਾ ਸਿੱਧੀ ਆਗਾ ਇੱਥੇ ਵੱਜਦੀ ਆ ਹੋਰ ਉਹ ਤਾਂ ਠਾਹ ਦਨੇ ਵੱਜੀ ਆ ਕੇ ਮੈਂ ਆਹ ਉਹ ਕੀ ਚੌੜਾ ਹੈ ਮਤਲਬ ਬਈ ਲੈ ਬੁੱਚਣੀ ਸੀ ਕਹਿੰਦਾ ਤੇਰੇ ਹੱਥ ਤੋਂ ਵੱਜਿਆ ਬਾਲ ਉਹਦਾ ਅੱਖ ਵੀ ਬਹੁਤ ਬਣਾਈ ਨੇੜੇ ਨੇ ਹਾਂ ਹਾਂ ਬਈ ਚੋਂ ਅੱਖਾਂ ਕਢਵਾ ਲਈ ਇੱਕ ਸਾਡੇ ਪਿੰਡ ਬਾਬਾ ਹੁੰਦਾ ਸੀ ਗੁੱਲੀਆਂ ਕੱਢ ਕੇ ਦਿੰਦਾ ਸੀ ਮਤਲਬ ਉਧਰ ਸੀ ਤਿੰਨ ਚਾਰ ਗੁੱਲੀਆਂ ਕਢਵਾ ਲੀਆਂ ਬਈ ਉਹ ਜਿਹੜਾ ਜਵਾ ਉਹ ਸੀ ਬੰਬੇ ਵਾਲਾ ਜਵਾਕ ਜਾ ਉਹਦੇ ਤਾਂ ਮਗਰ ਹੀ ਪੈ ਗਿਆ ਯਾਰ ਉਹ ਮੂਰੇ ਖੜਾਤਾ ਉਹਨੂੰ ਕਹਿੰਦਾ ਵੀ ਨਹੀਂ ਨਹੀਂ ਕੈਚ ਕਰਨੀ ਆ ਕੈਚ ਕਰਨੀ ਆ ਉਹ ਤਾਂ ਖੜ ਗਿਆ ਬਈ ਮੂਰੇ ਖੜਾਤਾ ਸਾਹਿਬ ਤੇ ਇੱਕ ਸਾਡੇ ਪਿੰਡ ਕਾਲਾ ਹੁੰਦਾ ਸੀ ਉਹ ਵਾਲਾ ਕਾਲਾ ਨਹੀਂ ਇੱਕ ਹੋਰ ਕਾਲਾ ਹੁੰਦਾ ਸੀ ਸੈਕਿੰਡ ਕਾਲਾ ਤੇ ਉਹਨੇ ਨਾ ਮੈਨੂੰ ਅੱਖ ਮਾਰੀਆਂ ਤੂੰ ਇੱਧਰ ਛੇੜ ਹੋ ਜਾ ਮੈਂ ਇੱਧਰ ਹੋ ਗਿਆ ਉਹਨੂੰ ਖੁੱਚ ਕੇ ਮਾਰੀ ਉਹਦਾ ਇੱਥੇ ਵੱਜੀ ਬਈ ਮੁੜਕੇ ਫਿਰ ਅੱਜ ਦਾ ਦਿਨ ਉਹਦੀ ਨਾ ਬੰਬੇ ਵਾਲੇ ਨੇ ਤਾਂ ਨਹੀਂ ਗੁੱਲੀ ਡੰਡਾ ਖੇਲਿਆ ਮੁੜਕੇ ਨਾ ਵੈਸੇ ਵੀ ਉਹਦਾ ਵੈਸੇ ਵੀ ਮਤਲਬ ਸਰਵਾਈਵਲ ਆਫ ਦਾ ਫਿਟੈਸਟ ਵਾਲੀ ਗੇਮ ਆ ਵਾਇਲੈਂਟ ਗੇਮ ਸੀ ਉਹ ਬਹੁਤ ਵਾਇਲੈਂਟ ਤੇ ਉਹ ਜਿਹੜੇ ਡੰਡੇ ਹੁੰਦੇ ਸੀ ਨਾ ਉਹ ਐਨ ਪੂਰਾ ਕੈੜਾ ਡੰਡਾ ਹੁੰਦਾ ਸੀ ਡੰਡਾ ਉਹੀ ਹੁੰਦਾ ਸੀ ਉਹੀ ਡੰਡਾ ਮੈਚਾਂ ਦੇ ਕੰਮ ਆਉਂਦਾ ਸੀ ਜੇ ਤੂੰ ਭੱਜਿਆ ਵਿਚਾਲੇ ਲੱਲਾ ਛੱਡ ਕੇ ਤਾਂ ਟੰਨ ਕੀ ਆਵਾਜ਼ ਆ ਬਸ ਟੁੱਡਰੇਵਾ ਐਨ ਇੱਕ ਇਹਨਾਂ ਦਾ ਜਿਹੜੇ ਖਾਸ ਕਰ ਵੀ ਉਹਨਾਂ ਨਾਲ ਖੇਡਣਾ ਜਿਹੜੇ ਪਿੰਡਾਂ ਦੇ ਕੁਛ ਮੁੰਡੇ ਸੀ ਜਿਹੜੇ ਗੰਦੀਆਂ ਗਾਲਾਂ ਵਾਲੀ ਕੱਢਦੇ ਨੇ ਛੋਟੇ ਹੁੰਦੇ ਪਰ ਉਹਨਾਂ ਨਾਲ ਖੇਡਣਾ ਵੀ ਕਿਉਂਕਿ ਇੱਕ ਤਾਂ ਉਹਨਾਂ ਨੇ ਇੰਸਟੀਗੇਟ ਕਰੀ ਜਾਣਾ ਵੀ ਤੂੰ ਡਰ ਗਿਆ ਜਾਂ ਐ ਹੋ ਗਿਆ ਫਿਰ ਤੂੰ ਖੇਡੇਗਾ ਵੀ ਉਹਨਾਂ ਨਾਲ ਫਿਰ ਉਦੋਂ ਤੂੰ ਖੇਡਣਗੇ ਫਿਰ ਉਹ ਹੋਰ ਗੰਦੀਆਂ ਗਾਲਾਂ ਦੇਣਗੇ ਫਿਰ ਤੂੰ ਨਾ ਤਾਂ ਤੂੰ ਖੇਡਣ ਜੋ ਕਰਾਂ ਜੇ ਤੇਰੀ ਮੰਮੀ ਨੇ ਦੇਖ ਲਿਆ ਵੀ ਤੂੰ ਉਹਨਾਂ ਨਾਲ ਹੈਂਗ ਆਊਟ ਕਰ ਰਿਹਾ ਸੀ ਫਿਰ ਤਾਂ ਇੱਕ ਟੱਪ ਅੱਡ ਹੋਊ ਵੀ ਉਹਨਾਂ ਤੂੰ ਗੰਦਾ ਗੰਦੇ ਮੁੰਡਿਆਂ ਨਾਲ ਖੇਡਦਾ ਤੂੰ ਜੇ ਉਹਨੇ ਨਾ ਖੇਲਿਆ ਫਿਰ ਤਾਂ ਫੁੱਦੂ ਆ ਇੱਕ ਇੱਕ ਹੋਰ ਚੀਜ਼ ਦੇਖੀ ਜਦੋਂ ਛੋਟਾ ਹੁੰਦਾ ਸੀ ਜਦੋਂ ਤੂੰ ਆਪਦੇ ਹਾਣ ਦੇ ਨਾਲ ਕ੍ਰਿਕਟ ਖੇਡ ਰਿਹਾ ਫਿਰ ਤੈਥੋਂ ਵੱਡੀ ਉਮਰ ਦੇ ਆਉਣਗੇ ਓਏ ਬੱਚੀ ਆਈ ਓਏ ਦੋ ਸ਼ਾਟ ਮਰਵਾ ਦੇ ਟੁੱਲਾ ਮਾਰ ਕੇ ਬਾਲ ਖੋਤੀ ਤੋਂ ਬਾਅਦ ਘਰ ਮੇਰੇ ਘਰੋਂ ਲੈ ਜੀ ਫੜ ਕੇ ਬੱਚ ਮੁੜ ਕੇ ਕਿਹੜੀ ਬਾਲ ਦੇਣੀ ਹੈ ਭੈਣ ਚੋ ਜੇ ਲੈਣ ਵਗ ਜਾ ਕੀ ਲੈਣਾ ਕੀ ਚਾਹੀਦਾ ਅਲਗ ਹੀ ਡਿਫਰੈਂਟ ਲੈਵਲ ਕਾ ਵਰਡ ਹੋਗਾ ਇਨਕਾ ਕਿਉਂਕਿ ਇਸਮਾ ਜਿਹੜੇ ਵੈਪਨ ਆ ਅਲਗ ਅਲਗ ਤਰੀਕੇ ਤੋਂ ਤਰੀਕੇ ਹੋਵਾ ਇਸਮਾ ਇੱਕ ਗੋਲਾ ਹੋਵਾ ਇੱਕ ਜਮੀ ਤੇ ਛੋਟੀ ਗੋਲੀ ਵੀ ਹੋਵਾ ਬਿਲਕੁਲ ਛੋਟੇ ਸਾਈਜ਼ ਦੀ ਵੀ ਜੇ ਕਹੀਂ ਉਹ ਪਤਾ ਕਹਾਂ ਯੂਜ਼ ਹੋਵਾ ਜਿਹੜੀ ਉਹ ਨਹੀਂ ਕਹਿੰਦੇ ਖੇਲਦੇ ਆਪਾਂ ਉਹ ਕੁਚੀ ਬਣਾ ਕਾ ਉਸਕੇ ਬਾਅਦ ਇਸ ਤਰ੍ਹਾਂ ਗੋਲੀਆਂ ਫੈਂਕਾ ਵੀ ਕਈ ਗੋਲੀਆਂ ਜੁੜ ਜਾ ਔਰ ਜਿਹੜੇ ਕਹਾਂ ਵੀ ਪਤਾ ਕਿਸਕਾ ਮਾਰਨੀ ਆ ਤਾਂ ਉਹੀ ਕਹਾਂਗੇ ਵੀ ਇਹਨੂੰ ਬਾਅਦ ਇੱਕ ਕੱਢ ਦੇ ਵੀ ਉਹ ਨਹੀਂ ਕਹਿਣਗੇ ਵੀ ਇੱਧਰ ਆ ਗਿਆ ਟੋਟਲ ਮਾਰ ਕੇ ਲੈਟ ਲੈ ਦੀ ਲੈਟ ਹਿਲਾ ਦੀ ਬਸ ਠੀਕ ਆ ਹਰਜਿੰਦਰ ਗੱਲ ਕਰਦੇ ਹਰਜਿੰਦਰ ਪੈ ਚੋ ਲੰਬਾ ਹੀ ਹੋ ਗਿਆ ਬਸ ਗੋਲੀਆਂ ਜੁੜ ਜਾ ਫਿਰ ਉਸਕੇ ਬਾਅਦ ਮੈਂ ਉਸਨੂੰ ਜਿਸਕੀ ਬਾਰੀ ਹੋਵੇ ਮੈਂ ਕਹਾ ਵੀ ਨਿਊ ਕਰਦਾ ਇਨ ਦੋਵਾਂ ਮੈਂ ਤੇਰਾ ਇੱਕ ਕਢਵਾ ਲੇ ਫਿਰ ਪਰ ਉਹ ਹਰਾਮੀ ਹੋ ਬੰਦਾ ਉਹ ਕਹਾ ਏ ਕੂਕ ਨਿਊ ਨੀ ਤਾਂ ਨਾ ਇਸ ਵਾਲੀ ਕਾ ਮਾਰ ਇੱਧਰ ਸੱਜੀ ਵਾਲੀ ਕਾ ਫਿਰ ਵਾ ਆਪਣਾ ਵੈਪਨ ਯੂਜ਼ ਕਰਾਓ ਜਿਹੜੀ ਛੋਟੀ ਸੀ ਚੈਣੀ ਲੈ ਕੇ ਆਵਾ ਤਾਂ ਵੀ ਇਸ ਗੇਲ ਕੱਢੂਗਾ ਮੈਂ ਇੰਨਾ ਪੱਕਾ ਨਿਸ਼ਾਨਾ ਕਿਵੇਂ ਹੁੰਦਾ ਸੀ ਹਨਾ ਸਾਡੇ ਪਿੰਡ ਸੀਗੇ ਸਾਲੇ ਦੂਜੇ ਇੰਨਾ ਪੱਕਾ ਹੁੰਦਾ ਠਾਹ ਨੇ ਵੱਜਦਾ ਸੀ ਇੱਕ ਦੋ ਵਾਰੀ ਤਾਂ ਫਿਰ ਜਦੋਂ ਸਾਨੂੰ ਆਪਦੀ ਔਕਾਤ ਦਾ ਪਤਾ ਹੁੰਦਾ ਹੈਗਾ ਫਿਰ ਮੈਂ ਪ੍ਰੋ ਵਾਲਿਆਂ ਨਾਲ ਖੇਡਣੀ ਬੰਦ ਕਰਤਾ ਸੀ ਇਹ ਤਾਂ ਭੈਣ ਚੋਦੇ ਮੇਰੀ ਤਾਂ ਬੋਤਲ ਖਾਲੀ ਕਰਦੇ ਪਹਿਲਾਂ ਵਾਰੀ ਆ ਗਈ ਉਹਨੇ ਵਿੱਚ ਵਾਲੀ ਮਾਰਨੀ ਕੱਢ ਕੇ ਬਾਹਰ ਜੇ ਪਹਿਲੀ ਵਾਰੀ ਉਸਕੀ ਪ੍ਰੋ ਬੰਦੇ ਗਈ ਆਗੀ ਅਰ ਇੱਕ ਗੋਲੀ ਵਿੱਚ ਮੈਂ ਪੈ ਗਈ ਕਿਉਂਕਿ ਜੇ ਵਿੱਚ ਵਾਲੀ ਗੋਲੀ ਸਾਨੂੰ ਕਹਿੰਦੀ ਵੀ ਵਿੱਚ ਵਾਲੀ ਕੱਢ ਦੇ ਜੇ ਵਿੱਚ ਵਾਲੀ ਗੋਲੀ ਨਿਕਲ ਗਈ ਫਿਰ ਸਾਰੀ ਉਸਕੀ ਆ ਉਸਨੇ ਕਿਆ ਕਰਨਾ ਉਹ ਜਿਹੜਾ ਆਪਣਾ ਮੋਟਾ ਸਾ ਉਹ ਕੱਢਣਾ ਔਰ ਇਤਨੀ ਜ਼ੋਰ ਕਾ ਮਾਰਨੀ ਵਿੱਚ ਵਾਲੀ ਗੋਲੀ ਤੋੜੋ ਦੇਣੀ ਆ ਵੀ ਇੱਧਰ ਮੈਂ ਠੇਚਾ ਪੀਸ ਜਾ ਬਾਹਰ ਅੱਧਾ ਵਿੱਚ ਤੋੜਨੇ ਕਾ ਪਤਾ ਕਿਆ ਬੈਨੀਫਿਟ ਹੋਵਾ ਦਾ ਕਿਉਂਕਿ ਜੇ ਥਾਨੇ ਗੋਲੀ ਉਸ ਮਾਤੇ ਕੁੱਚੀ ਮਾਤੇ ਕੱਢਦੀ ਤਾਂ ਬਾਹਰ ਨਿਕਲਗਾ ਨਾ ਜਿਹੜੀ ਬਾਹਰ ਗੋਲੀਆਂ ਵੀ ਉਹਨਾਂ ਲੱਕ ਠੇਚਾ ਪੈ ਜਾਗਾ ਤੇਰਾ ਜੇ ਉਹ ਗੋਲੀ ਟੁੱਟ ਗਈ ਤੂੰ ਡਿਸਟਰੋਏ ਕਰਤੀ ਚੂਰਾ ਹੀ ਬਣ ਗਿਆ ਤੂੰ ਆਪਣਾ ਸਾਰੇ ਚੱਕ ਲਈ ਜਦੋਂ ਡਿਸਟਰੋਏ ਹੀ ਕਰਤੀ ਫਿਰ ਤਾਂ ਇਹੀ ਕੁਛ ਨਹੀਂ ਉਹਦੇ ਚ ਜਦੋਂ ਇੱਕ ਦੋ ਵਾਰੀ ਤਾਂ ਮੈਂ ਦੇਖਿਆ ਵੀ ਇਹ ਪਹਿਲਾਂ ਵਾਰੀ ਆ ਜਾਂਦੀ ਹੈ ਜੀ ਤੇ ਆਪ ਚੱਲੜੀ ਕੱਢ ਕੇ ਉਹ ਕਰ ਲੈਂਦਾ ਅਗਲੀ ਵਾਰੀ ਮੈਂ ਕਿਹਾ ਮਾ ਐਤਕੀ ਪਰ 10 10 ਪਾਵਾਂਗੇ ਓਏ ਆਪਾਂ ਪਹਿਲਾਂ ਜਿਵੇਂ 4 4 ਪਾਉਂਦੇ ਸੀ ਵੀ 10 10 ਪਾਵਾਂਗੇ 10 10 ਚੱਲ ਪਏ ਭਾਣ ਜੋ ਬਣ ਗਿਆ ਬੜਾ ਗੋੜਾ ਫਿਰ ਉਸਕੀ ਆ ਗਈ ਵਾਰੀ ਮਾ ਇਹ ਤੂੰ ਵਿੱਚ ਵਾਲੀ ਕੱਢ ਲੇਗਾ ਦੂਰ
ਮਾਰ ਕੇ ਖਮਾ ਚੱਕ ਲਏ ਭੈਣ ਚੋ ਮਾਰਨੇ ਨੀ ਸੀਗਾ ਦੌੜ ਕੇ ਭੱਜ ਗਏ। ਇੱਕ ਮਾਇਆ ਵੀ ਉਹ ਨੀ ਹੁੰਦੇ ਸੀਗੇ ਜਿਹਨਾਂ ਦੀ ਮੰਮੀ ਹਰਾਮਣਾ ਜਿਹੀਆਂ ਹੁੰਦੀਆਂ ਸੀਗੀਆਂ ਵੀ ਤੂੰ ਗੋਲੀਆਂ ਤੋਂ ਜਿੱਤ ਲੇਗਾ ਫਿਰ ਅਥਰੋਂ ਦੀ ਮੰਮੀ ਗੋਲੀ ਤੈਨੂੰ ਤੇਰੀ ਉਹਨਾਂ ਦੀ ਮੰਮੀ ਗੋਲੀ ਤਾਂ ਲੈਣ ਆਜੋ ਸਾਡੇ ਮੁੰਡੇ ਦੀਆਂ ਗੋਲੀਆਂ ਆਪਣੇ ਮਾਰਚ ਨੂੰ ਲੈ ਕੇ ਬਹੁਤ ਲੋਇਲ ਬੰਦੇ ਹੋਵਾਂ ਕਿਉਂਕਿ ਜੇ ਤੇਰੇ ਪਾ ਮੰਨ ਲੈ 15 ਗੋਲੀਆਂ ਅਰ ਤਾਂ ਆਪਣੀ 13 ਗੋਲੀਆਂ ਹਾਰ ਗਿਆ ਉਸਕੇ ਬਾਅਦ ਤੇਰੇ 2 ਮਾਰਚ ਰਹਿ ਗਏ ਤੇਰਾ ਚਿੱਟੇ ਵਾਲਾ ਇੱਕ ਤੇਰਾ ਪਾਣੀ ਵਾਲਾ ਫਿਰ ਉਸਕੇ ਬਾਅਦ ਜਦ ਤੋਂ ਬਹੁਤ ਜ਼ਿਆਦਾ ਉਹ ਹੋ ਗਿਆ ਵੀ ਮਤਲਬ ਤੇਰਾ ਦਿਲ ਵੀ ਪਸੀਜ ਗਿਆ ਯਾਰ ਫਿਰ ਤਾਂ ਉਸਕੇ ਬਾਅਦ ਨਿਊ ਆਪਣੇ ਦਿਲ ਪਰ ਪੱਥਰ ਰੱਖ ਦੇਗਾ ਉਸਨੂੰ ਕਿ ਲੈ ਯਾਰ ਵੀ ਇਹ ਵੀ ਪਾ ਦੇ ਗੇਮ ਦੇ ਅੰਦਰ ਫਿਰ ਉਹ ਜਦ ਗੇਮ ਕੇ ਅੰਦਰ ਪਾਵਾਂ ਨਾ ਥਾਰੇ ਪਾ ਗੋਲੀ ਮਾਰਨੇ ਵਾਸਤੇ ਵੀ ਨਹੀਂ ਹੁੰਦੀ ਫਿਰ ਉਸਨੂੰ ਵੀ ਭਾਈ ਮੁੰਡਾ ਉਹ ਸਭ ਤੋਂ ਸੜਿਆ ਜਿਹੜਾ ਦੇਖਣ ਨੂੰ ਮੇਰੀ ਵਧੀਆ ਭੁਰਿਆ ਹੋਇਆ ਭੁਰਿਆ ਆ ਫਿਰ ਤਾਂ ਮੁਸ਼ਕਿਲ ਚ ਜਿੱਦਾਂਗੇ ਸਾਲਾ ਬਲਰ ਜਾ ਫਿਰ ਤਾਂ ਮੁਸ਼ਕਿਲ ਜਿੱਦਾਂਗੇ ਵੀ ਉਹ ਨਹੀਂ ਯਾਰ ਉਹ ਦੇ ਆਪਣੇ ਵਾਲਾ ਮਾਰਚੂ ਦੇ ਮੈਨੂੰ ਬੰਟਾ ਉਹ ਕਰਿਆ ਉਹ ਨਹੀਂ ਮਿਲਦਾ ਯੂਸੀਕਲ ਮਾਰਨਾ ਮਾਰ ਫਿਰ ਤਾਂ ਮੁਸ਼ਕਿਲ ਮਾਰਾਂਗੇ ਫਿਰ ਤਾਰੇ ਪਰ ਲੱਗੜੇਗਾ ਨਹੀਂ ਫਿਰ ਤਾਰੇ ਦੋਏ ਮਾਰਚ ਉਹ ਲੈ ਜਾਗਾ ਆਪਣਾ ਚੱਕ ਦਾ ਬਾਅਦ ਮੈਂ ਤੁਹਾਨੂੰ ਆਪਦੀ ਔਕਾਤ ਦੱਸਦਾ ਇੱਕ ਵਾਰੀ ਅਸੀਂ ਨਾ ਬਈ ਮੈਂ 10ਵੀਂ ਚ ਹੋਊਂਗਾ ਅਸੀਂ ਨਾ ਕਿਸੇ ਸਾਡੀ ਜਿਹੜੀ ਗਲੀ ਦੀ ਕ੍ਰਿਕਟ ਟੀਮ ਸੀ ਅਸੀਂ ਨਾ ਕਿਤੇ ਹੋਰ ਟੂਰਨਾਮੈਂਟ ਖੇਡ ਕੇ ਆਏ ਪਿੰਡ 'ਚ ਤੇ ਅਸੀਂ ਇੱਕ ਦੋ ਮੈਚ ਜਿੱਤ ਗਏ ਉਦੋਂ ਬਾਅਦ ਚਲ ਬਾਹਰ ਹੋ ਗਏ ਪਿੰਡ ਦੇ ਟੂਰਨਾਮੈਂਟ ਜਾਂਦੇ ਨਾ ਨੌਕਆਊਟ ਹੁੰਦਾ ਨਾ ਤਾਂ ਸੋਚਿਆ ਆਪਾਂ ਟੂਰਨਾਮੈਂਟ ਕਰਾਉਣਾ ਅਸੀਂ ਕਹਿ ਰਹੇ ਨਾ ਅਸੀਂ ਕਾਗਜ਼ ਤੇ ਲਿਖ ਕੇ ਵੀ ਟੂਰਨਾਮੈਂਟ ਇੰਨੀ ਐਂਟਰੀ ਇੱਥੇ ਟੂਰਨਾਮੈਂਟ ਹੈ ਇੰਨੀਆਂ ਟੀਮਾਂ ਦੀ ਲੋੜ ਅਸੀਂ ਫੋਟੋ ਸਟੇਟ ਕਰਾ ਲਈਆਂ ਉਹ 10 ਮਤਲਬ ਪਤਾ ਨਹੀਂ 50 ਰੁਪਏ ਦੇ ਬੰਦੇ 100 ਰੁਪਏ ਦੇ 100 ਦੀਆਂ 100 ਫੋਟੋ ਸਟੇਟਾਂ ਹੋ ਗਈਆਂ ਪਿੰਡ 'ਚ ਸਾਰੇ ਕਿਤੇ ਵੰਡੇ ਠੀਕ ਹੈ ਸਾਡੀ ਐਕਸਪੈਕਟੇਸ਼ਨ ਤੋਂ ਵੱਧ ਟੀਮਾਂ ਆ ਗਈਆਂ ਉੱਥੇ ਠੀਕ ਹੈ ਤੇ ਸਾਨੂੰ ਇਹ ਸੀ ਵੀ ਸਾਰਾ ਤੋਂ ਐਂਟਰੀ ਫੀਸ ਲੈ ਲਾਂਗੇ ਵੀ ਤੇ ਆਰਾਮ ਨਾਲ 5000 ਰੁਪਏ ਬਣ ਜੂਗਾ ਤੇ 3000 ਆਰਾਮ ਰੱਖਦਾ 2000 ਆਪਣਾ ਪ੍ਰੋਫਿਟ ਹੋ ਗਿਆ ਅਸੀਂ ਸੋਚਿਆ ਸੀ ਇਹ ਦਿਮਾਗ 'ਚ ਰੱਖ ਕੇ ਵੀ ਅਸੀਂ ਤਾਂ ਜਿੱਤਾਂਗੇ ਜਿੱਤਾਂਗੇ ਵੀ ਤਾਂ ਸਾਡਾ 2000 ਬਣੂ ਕਿਉਂਕਿ ਜਿਹੜਾ ਟੂਰਨਾਮੈਂਟ ਆਰਗੇਨਾਈਜ਼ ਕਰਾਵਾ ਉਸ ਕਿੰਨੀ ਫਾਈਨਲ ਮਾ ਪਹੁੰਚੀ ਵੀ ਹੋਵਾ ਇਸ ਤੇ ਅਸੀਂ ਐਡੀ ਬੋਲ ਬੜੂ ਕਿਉਂਕਿ ਅਸੀਂ ਬੋਰ ਹੋ ਗਏ ਦੂਜੀ ਟੀਮਾਂ ਦੇ ਮੈਚ ਕਰਾ ਕੇ ਵੀ ਆਪਾਂ ਐਂ ਕਰਦੇ ਆਪਾਂ ਆਪਦਾ ਸੈਮੀਫਾਈਨਲ ਕਰਾ ਲੈਂਦੇ ਹਾਂ ਵੀ ਫਾਈਨਲ ਰਹਿਣਦੇ ਹਾਂ ਵੀ ਫਿਰ ਸੈਮੀਫਾਈਨਲ ਜਿੱਤ ਜਾਵਾਂਗੇ ਸਿੱਧਾ ਫਾਈਨਲ ਫਿਰ ਦੁਬਾਰਾ ਫਾਈਨਲ ਜਿੱਤ ਜਾਵਾਂਗੇ ਤੇ ਇਸ ਤੋਂ ਸੈਮੀਫਾਈਨਲ ਨਹੀਂ ਹਾਰ ਗਏ ਤੇ ਔਰ ਉਹਨਾਂ ਨੇ ਭੈਣ ਤੇਰਾ ਨੇ ਕੁੱਟਿਆ ਕੁਛ ਤੇ ਮਤਲਬ ਐਂ ਲਾ ਲਿਆ ਵੀ 10 ਓਵਰਾਂ ਦਾ ਮੈਚ ਸੀਗਾ ਤੇ ਅਸੀਂ ਤਾਂ ਬਈ ਸਾਨੂੰ ਤਾਂ ਸਾਲ ਨੇ 4 ਓਵਰਾਂ 'ਚ ਹੀ ਹਰਾਤਾ ਉਹਨਾਂ ਨੇ ਬਈ ਬੇੜੇ ਵਾਲੇ ਸੀਗੇ ਉਹ ਅਸੀਂ ਵੀ ਕਰਾ ਲਿਆ ਸੀ ਇੱਕ ਵਾਰੀ ਬਈ ਨਾ ਹੁੰਦਾ ਸੀ ਅਸੀਂ 18 ਸਾਲੀ ਜਿਹਾ ਕਰਾ ਲਿਆ ਸੀ ਨਾ ਨਾ ਉਦੋਂ ਬਾਅਦ ਫਿਰ ਕੀ ਹੋਇਆ ਅਸੀਂ ਪੈਸੇ ਇਕੱਠੇ ਕਰੇ ਘਰਦਿਆਂ ਤੋਂ ਵੀ ਅਸੀਂ ਕਰਨਾ ਤੇ ਵੀ ਅਸੀਂ ਅਸੀਂ ਟੂਰਨਾਮੈਂਟ ਕਰਾ ਰਹੇ ਹਾਂਗੇ ਵੀ ਤੇ ਅਸੀਂ ਚਾਹ ਚੂਹ ਰੱਖਣੀ ਹੈ ਤੇ ਚਾਹ ਬਸ ਦੁੱਧ ਇਕੱਠਾ ਕਰਿਆ ਅਸੀਂ ਗੁਰਦੁਆਰੇ ਦੀ ਡਾਲੀ ਵਾਲੀ ਸਾਈਕਲ ਲੈ ਕੇ ਵੀ ਦੁੱਧ ਪਾਓ ਜੀ ਦੁੱਧ ਪਾਓ ਜੀ ਔਰ ਦੁੱਧ ਦੀ ਕੈਨੀ ਲੈ ਗਏ ਉੱਥੇ ਜਿਸ ਟੂਰਨਾਮੈਂਟ ਕਰਾਇਆ ਝੂਠ ਬੋਲ ਕੇ ਸਮਾਨ ਇਕੱਠਾ ਡਾਲੀ ਵਾਲਾ ਰੋਟੀਆਂ ਵੀ ਅਸੀਂ ਡਾਲੀ ਵਾਲੀ ਕਹਿ ਕੇ ਸਬਜ਼ੀਆਂ ਵੀ ਅਸੀਂ ਕਹਿ ਕੇ ਉੱਥੇ ਇਕੱਠੀਆਂ ਕਰ ਉੱਥੇ ਟੀਮਾਂ ਨੂੰ ਚਾਹ ਪਾਣੀ ਦਾ ਵੀ ਇੰਤਜ਼ਾਮ ਕਰਵਾਇਆ ਠੀਕ ਹੈ ਫਿਰ ਤੁਸੀਂ ਹਾਰ ਗਏ ਹੁਣ ਸਾਡੇ ਕੋਲ ਕਿਹੜਾ ਇੰਨੇ ਪੈਸੇ ਹੈਗੇ ਸੀ ਯਾਰ ਵੀ ਅਸੀਂ ਟੂਰਨਾਮੈਂਟ ਦੇ ਤਾਂ ਸੋਚਿਆ ਸੀ ਵੀ ਪੈਸੇ ਮੈਜੋਰਿਟੀ ਤਾਂ ਸਾਡੇ ਕੋਲ ਆਉਣਗੇ ਤੇ ਉਹ ਤਾਂ ਸਾਡੇ ਵੀ ਸਟੰਪ ਲੈ ਗਏ ਸਾਡੀਆਂ ਵਿਕਟਾਂ ਮਤਲਬ ਕਿ ਬੋਲਾਂ ਲੈ ਗਏ ਬੈਟ ਲੈ ਗਏ ਸਾਡਾ ਪੂਰਾ ਕਲੱਬ ਨੰਗ ਕਰਤਾ ਉਹਨਾਂ ਨੇ ਮਾਰੇ ਗਵਾਲਿਆਂ ਨੇ ਵੀ ਸੇਮ ਕਰਿਆ ਆਪਾਂ ਜੇ ਦੂਸਰੇ ਪਿੰਡ ਵਿੱਚ ਜਾ ਕੇ ਟੂਰਨਾਮੈਂਟ ਜਿੱਤ ਲਏ ਨਾ ਤਾਂ ਉਹਨੂੰ ਪੈਸੇ ਹੋਏ ਨਹੀਂ ਦੇਣੇ ਵਾਸਤੇ ਆਪਣੀ ਮੈਂ ਲੜਾਈ ਫੜ ਗਈ ਪਹੁੰਚ ਕੇ ਬੈਟ ਚੱਕ ਲਏ ਬੋਲਾਂ ਦਾ ਡੱਬਾ ਚੱਕ ਲਏ ਸਟੰਪ ਚੱਕ ਲਏ ਅਸੀਂ ਕਰਾਇਆ ਇੱਕ ਵਾਰੀ 18 ਸਾਲੀ ਟੂਰਨਾਮੈਂਟ ਮੈਂ ਵੀ ਖੇਲਿਆ 18 ਸਾਲੀ ਕਰਵਾ ਲਈ ਅਸੀਂ ਉੱਥੇ ਵੀ ਐਕਸਪੈਕਟੇਸ਼ਨ ਤੋਂ ਵੱਧ ਟੀਮ ਉੱਥੇ ਟੀਮਾਂ ਹੀ ਟੀਮਾਂ ਫਿਰਨ ਚੱਲ ਵੀ ਦੇਖ ਕੇ ਪਿੰਡ ਵਾਲੇ ਆ ਗਏ ਵੀ ਜਵਾਕਾਂ ਇਹਨਾਂ ਨੇ ਕੀ ਕਰਾ ਰੱਖਿਆ ਫਿਰ ਉਹੀ ਕੰਮ ਹੋਇਆ ਹਾਰ ਗਏ ਅਸੀਂ ਤਾਂ ਤੀਜਾ ਮੈਚ ਹੀ ਹਾਰ ਗਏ ਅਸੀਂ ਕਹਿ ਰਹੇ ਵੀ ਰੋਂਡੀ ਨੀ ਪਿੱਟਣੀ ਵੀ ਅਸੀਂ ਸਾਰੇ ਰਾਊਂਡ ਖੇਲ ਕੇ ਜਾਵਾਂਗੇ ਵੀ ਐਂ ਨੀ ਰੱਖਦੇ ਵੀ ਅਸੀਂ ਰੋਂਡੀ ਨੀ ਪਿੱਟਦੇ ਅਸੀਂ ਮੇਨ ਬਣਦੇ ਸੀ ਚੱਲ ਅਸੀਂ ਬਈ 2 ਮੈਚ ਤਾਂ ਜਿੱਤੇ ਤੀਸਰੇ ਚ ਬਈ ਤਾਂ ਬਲੌਂਗੀ ਦੀ ਟੀਮ ਸੀ ਮਾਰ ਮਾਰ ਕੇ ਤਿੱਖੀਆਂ ਉਹਨਾਂ ਨੇ ਗਿੱਟਿਆਂ ਚ ਪਹਿਲੀ ਤਾਂ ਉਹਨੇ ਮੇਰੇ ਗਿੱਟੇ ਤੇ ਹੀ ਮਾਰੀ ਵੀ ਇਹ ਮਾਰਦਾ 2 ਕਮੈਂਟ ਜੇ ਇਹਨੂੰ ਉਡਾਉਂਦੇ ਮੈਂ ਗਿਆ ਕਿਉਂਕਿ ਅਸੀਂ ਕਰਵਾਇਆ ਸੀ ਮੈਂ ਓਪਨਰ ਵੀ ਯਾਰ ਹੋਣੀ ਤਾਂ ਓਪਨਰ ਜਾਣਗੇ ਵਗ ਗਿਆ 2 ਕ ਬੋਲਾਂ ਜਾਂ ਖੇਲੀਆਂ ਤੀਸਰੀ ਤਾਂ ਉਹਨੇ ਗਿੱਟੇ ਤੇ ਮਾਰੀ ਬਈ ਮੈਥੋਂ ਤਾਂ ਸਿੱਧਾ ਨਾ ਖੜਿਆ ਜਾਵੇ ਮੈਂ ਕਿਹਾ ਫਿਰ ਮੈਂ ਤਾਂ ਰਿਟਾਇਰਡ ਹਾਂ ਮੈਂ ਤਾਂ ਜਦੋਂ ਚੱਲ ਮੈਂ ਵਾਪਸ ਆ ਗਿਆ ਵਾ ਫਿਰ ਬਾਕੀ ਦਾ ਕਿਹਨੇ ਕਿ 2 ਓਵਰਾਂ ਦਾ ਤਾਂ ਹੈ ਸੀ ਮੈਂ ਕਿਹਾ ਵੀ ਚੱਲ 2 ਓਵਰਾਂ ਦਾ ਰੱਖਾਂਗੇ ਕੁਛ ਕੁ ਮੈਂ ਮਾਰ ਦੂੰ ਕੁਛ ਕੁ ਲਾਲੀ ਹੈਗਾ ਵੀ ਚੱਲ ਅਸੀਂ ਦੋਹਾਂ ਨੇ 2 ਓਵਰ ਖੇਲ ਕੇ ਬਾਕੀ ਟੀਮ ਤਾਂ ਹੀ ਖੜਾ ਰੱਖੀ ਬੋਲਾਂ ਬੁੱਲਾਂ ਚੱਕਣ ਨੂੰ
ਮੇਰਾ ਉਹਨੇ ਗਿੱਟਾ ਤੋੜਤਾ, ਲਾਲੀ ਉਧਰ ਹੀ ਨੀ ਪਹੁੰਚਣ ਦਿੱਤਾ ਉਹਨਾਂ ਨੇ, ਜਿਹੜਾ ਆਇਆ ਘਰੇ ਉਹਨੂੰ ਆਊਟ ਕਰਕੇ ਵਾਪਸ ਭੇਜ ਦੇ, ਜਿਹੜਾ ਆਇਆ ਘਰੇ ਆਊਟ ਕਰਕੇ ਵਾਪਸ ਭੇਜ ਦੇ। ਲਾਲੀ ਦਾ ਨੌਨ ਸਟ੍ਰਾਈਕਰ ਤੇ ਰਹਿ ਗਿਆ, ਤੁਹਾਨੂੰ 5000 ਉੜਦਾ ਦਿਖਦਾ ਹੂ ਆਪਦਾ। ਹਾਂ ਯਾਰ, ਉਦੋਂ ਸਾਡਾ ਸੇਵੀਅਰ ਬਣਿਆ, ਉਦੋਂ ਚੱਲ ਸਾਡੇ ਪਿੰਡ 'ਚ ਜਿਹੜੇ ਮੋਤਬਾਰ ਬੰਦੇ ਸੀ ਉਹਨਾਂ 'ਚ ਇੱਕ ਆ ਗਿਆ, ਕਹਿੰਦਾ ਆਹੋ ਇਹ ਰਹਿਣੇ ਫਿਰ ਹੁਣ ਉਹ ਵੀ ਇਹਨਾਂ ਨੂੰ ਚਾਹ ਪਾਣੀ ਨੀ ਤੁਸੀਂ ਪਾਇਆ। ਮਹਾਂ ਜੀ ਵੀ ਸਾਡੇ ਕੋਲ ਇੰਨੇ ਬੁੰਨੇ ਪੈਸੇ ਨੀ, ਫਿਰ ਚੱਲ ਉਹਨੇ ਕੜੀ ਚੌਲ ਦਾ ਲੰਗਰ ਲਾਤਾ ਇੱਕ। ਫਿਰ ਉਹਨੇ ਦੂਸਰੇ ਆਪਣੇ ਡੀਲਰ ਫਰੈਂਡ ਨੂੰ ਫੋਨ ਕਰਤਾ ਵੀ ਯਾਰ ਮੁੰਡੇ ਨੇ ਟੂਰਨਾਮੈਂਟ ਕਰਾਇਆ ਵੀ ਉਰੇ ਤੂੰ ਆ ਜਾ, ਵੀ ਇਹ ਤਾਂ ਬੇਚਾਰੇ ਹੁਣ ਤੰਗ ਹੋ ਰਹੇ ਨੇ ਵੀ ਕੜੀ ਚੌਲ ਤਾਂ ਮੈਂ ਲਾਤੇ ਉਰੇ। ਚੱਲ ਉਹ ਆਇਆ, ਉਹਨੇ ਫਿਰ ਤਿੰਨੇ ਇਨਾਮ ਵੀ ਦੇਤੇ, ਐਲਮਾਨ ਵਾਲੇ ਟੈਂਟ ਵਾਲੇ ਨੂੰ ਪੈਸੇ ਦੇ ਦਿੱਤੇ, ਐਲਮਾਨ ਸਾਊਂਡ ਵਾਲੇ ਨੂੰ ਵੀ ਦੇਤੇ, ਨਾਲੇ ਸਾਨੂੰ ਵੀ ਦੇ ਗਿਆ ਉਹ 100-100 ਰੁਪਇਆ। ਵੀ ਬਹੁਤ ਵਧੀਆ ਪ੍ਰਤਿਭਾਸ਼ਾਲੀ ਕੰਮ ਕਰਿਆ ਮੁੰਡਿਆਂ ਨੇ, ਟੂਰਨਾਮੈਂਟ ਕਰਾਇਆ ਤਾਂ ਅਸੀਂ ਕਿਤੇ ਜਾ ਕੇ ਬਚੇ ਨਹੀਂ। ਬਲੌਂਗੀ ਵਾਲੇ ਤਾਂ ਸਾਡੀਆਂ ਲੈ ਗਏ ਸਾਰੀਆਂ ਵਿਕਟਾਂ ਬੁਕਟਾਂ ਸਾਡੀਆਂ ਵੀ, ਨਹੀਂ ਸਾਰਾ ਵੀ ਸਾਰਾ ਸਮਾਨ ਗਿਆ। ਹਾਂ ਉਹ ਤਾਂ ਸਾਡੇ ਪਿੰਡ 'ਚ ਡੀਲਰ ਡੂਲਰ ਹੈਗੇ ਨੇ, ਉਹ ਬਾਲੇ ਉਹਨਾਂ ਕੋਲ ਫਾਲਤੂ ਪੈਸੇ ਨੇ, ਉਹ ਕਹਿੰਦੇ ਵੀ ਸਮਾਜ ਸੇਵਾ ਕਰਾਂਗੇ। ਜਿਹੜੇ ਆਪਣੇ ਪਿੰਡ ਵਾਲੇ ਟੂਰਨਾਮੈਂਟ ਹੋਵੇ ਨਾ, ਜਾਂ ਕਿਸੇ ਪਿੰਡ ਦੀ ਹੋਰ ਕੀ ਟੀਮ ਆਪਣੇ ਪਿੰਡ ਖੇਲਣ ਆ ਰਹੀ ਆ, ਮੈਂ ਤਾਂ ਕਦੀ ਹੀ ਤੁਹਾਨੂੰ 10ਵਾਂ ਤੇ ਇੱਕ ਮੈਚ ਪੂਰਾ ਹੋਵਾ, ਨਹੀਂ 8 ਮੈਚ ਤੋਂ 10ਵਾਂ ਤੇ ਨਾ ਪੂਰੇ ਹੀ ਨਹੀਂ ਚੜ੍ਹਦੇ, ਕਿਉਂਕਿ ਮੈਂ ਉਹਨਾਂ ਦਾ ਕਿਹਾ ਹੋਵਾ ਵੀ ਕਿਸੇ ਨੇ ਕਿਸੇ ਚੀਜ਼ ਮੈਂ ਖੁੰਦਕ ਪਾਣੀ ਆ, ਜਾਂ ਤਾਂ ਜੇ ਥਾਰੀ ਉਰੇ ਕੰਧੇ ਕੇ ਉੱਪਰ ਨੂੰ ਚੱਲੇਗੀ ਬੋਲ, ਜੇ ਪਹਿਲੀ ਟੀਮ ਨੇ ਨੋ ਬੋਲ ਦੇ ਦੀ ਕਿਉਂਕਿ ਅੰਪਾਇਰ ਤੋਂ ਆਪਣਾ ਹੋਵਾ, ਔਰ ਜੇ ਦੂਸਰੀ ਟੀਮ ਕੀ ਵਾਰੀ ਆਈ ਉਹ ਚਾਹ ਇੱਧਰ ਨੂੰ ਵੀ ਚੱਲੇਗੀ ਬੋਲ, ਉਹਨੇ ਨੋ ਬੋਲ ਤਾਂ ਦੇਣੀ ਹੀ ਦੇਣੀ ਆ, ਵੀ ਚੱਲੇਗੀ ਬੋਲ ਨੋ ਬੋਲ ਆ, ਸਾਡੇ ਪਿੰਡ ਵਾਲੇ ਇੰਨੇ ਲੜਾਕੇ ਹੁੰਦੇ ਸੀ ਨਾ ਵੀ ਜਿੱਥੇ ਵੀ ਜਾਣਾ ਉਹਨਾਂ ਨੇ ਲੜਨਾ ਹੀ ਲੜਨਾ। ਇੱਕ ਵਾਰ ਨਾ ਸਵੀਗੀ ਆ ਗਿਆ, ਸਵੀਗੀ ਆ ਗਿਆ ਲੜਨੇ ਵਾਸਤੇ। ਹੈਲੋ ਪਿੰਡ ਵਾਲੇ ਹੈਲੋ ਕੁੱਕ ਪੀਸ ਗੱਲ ਆ, ਹੈਲੋ ਇਹ ਸਾਡੇ ਪਿੰਡ ਦੇ ਜਿਹੜੇ ਮਤਲਬ ਹੁਣ ਪਲੇਅਰਸ ਥੋੜੇ ਐਗਰੈਸਿਵ ਸੀਗੇ, ਅੱਛਾ ਉਹਨਾਂ ਹਰੇਕ ਪਾਸੇ ਲੜ ਪੈਂਦੇ ਸੀ ਜਾ ਕੇ, ਤਾਂ ਸਾਡੇ ਪਿੰਡ ਦੀ ਟੀਮ ਮਸ਼ਹੂਰ ਹੋ ਗਈ ਵੀ ਜੰਡਪੁਰ ਵਾਲੇ ਤਾਂ ਲੜਾਈ ਕਰਦੇ ਨੇ ਹਰੇਕ ਪਾਸੇ ਆ ਕੇ। ਤੇ ਇੱਕ ਸਾਡੇ ਨਾਲ ਦੇ ਪਿੰਡ ਟੂਰਨਾਮੈਂਟ ਸੀਗਾ ਤੇ ਉੱਥੇ ਗਏ ਹੋਏ, ਜਿਵੇਂ ਤੂੰ ਕਹਿੰਦਾ ਸੀ ਵੀ ਅੰਪਾਇਰ ਆਪਣੀ ਟੀਮ ਦਾ ਹੀ ਹੁੰਦਾ ਵੀ ਫਿਰ ਉਹ ਕਰ ਦਿੰਦਾ, ਉਹ ਕਹਿੰਦੇ ਵੀ ਨਹੀਂ ਵੀ ਦੇਖੋ ਜੰਡਪੁਰ ਦੀ ਟੀਮ ਹੈ ਵੀ ਫਿਰ ਲੜਾਈ ਹੋ ਜਾਂਦੀ, ਨਹੀਂ ਤਾਂ ਵੀ ਅਸੀਂ ਬਾਹਰ ਦੇ ਬੰਦੇ ਅੰਪਾਇਰ ਖੜਾਵਾਂਗੇ, ਅੰਪਾਇਰ ਬਾਹਰ ਦਾ ਬੰਦਾ, ਹਾਂ ਅੰਪਾਇਰ ਬਾਹਰ ਦਾ ਬੰਦਾ ਖੜਾਵਾਂ। ਹੁਣ ਅੰਪਾਇਰ ਬਾਹਰ ਦਾ ਬੰਦਾ ਖੜਾ ਦੇ, ਉਹ ਪਿੰਡ 'ਚ ਰਿਸ਼ਤੇਦਾਰੀ 'ਚ ਆਇਆ ਹੋਇਆ ਸੀ, ਉਹਨੂੰ ਪਤਾ ਨਹੀਂ ਸੀ ਵੀ ਸਾਹਮਣੇ ਜਿਹੜੀ ਬੈਟਿੰਗ ਟੀਮ ਹੈ ਉਹ ਜੰਡਪੁਰ ਦੀ ਹੈ, ਉਹ ਥੋੜੀ ਜਿਹੀ ਵਾਇਲੈਂਟ ਹੈ, ਤਾਂ ਓਬਵੀਅਸਲੀ ਇੱਕ ਫੁੱਲ ਟੌਸ ਬਾਲ ਆਈ ਤੇ ਬਾਈ ਕੈਚ ਆਊਟ ਹੋ ਗਿਆ, ਨੋ ਬਾਲ, ਅੰਪਾਇਰ ਨੇ ਆਏ ਨਾ ਅੰਪਾਇਰ ਨੇ ਉਂਗਲੀ ਖੜੀ ਕਰਦੀ ਵੀ ਆਊਟ ਹੈ, ਉਹਨੇ ਪੱਟੀ ਵਿਕਟ ਉਹਦੇ ਪਿੱਛੇ ਪਿੱਛੇ ਹੋ ਲਿਆ ਗਰਾਊਂਡ 'ਚ, ਭੈਣ ਚੋਦ ਨੋ ਬਾਲ ਹੈ, ਜਦੋਂ ਲੱਕ ਦੇ ਉੱਤੇ ਤਾਂ ਹੈ ਸਾਲਿਆਂ ਨੂੰ ਰੂਲਾਂ ਦਾ ਪਤਾ ਨੀ, ਕਹਿੰਦਾ ਉਹਦੇ ਕੀ ਭੱਜਦਾ ਭੱਜ ਨੋ ਹੈ ਬਾਈ ਨੋ, ਨਾਲੇ ਪੂਰੇ ਪੂਰੇ ਭੱਜਦਾ ਨੋ ਬਾਲ ਹੈ ਬਾਈ ਨੋ ਬਾਲ। ਉਸ ਦਿਨ ਕੇ ਬਾਅਦ ਮੈਨੂੰ ਪੂਰਾ ਯਕੀਨ ਹੋ ਗਿਆ ਵੀ ਜੰਡਪੁਰ ਇਸ ਨੋਟ ਸੇਫ ਪਲੇਸ। ਮਾਰੇ ਉਧਰ ਤੋਂ ਪਤਾ ਕਿ ਅੰਪਾਇਰ ਕੇ ਲੜਾਈ ਪਾਗਾ, ਅੰਪਾਇਰ ਨੂੰ ਕੁੱਟਗਾ, ਕੁੱਟ ਦੀਆਂ ਅੰਪਾਇਰ ਪੂਰਾ, ਫਿਰ ਉਸਕੇ ਬਾਅਦ ਜਦ ਅੰਪਾਇਰ ਕਟਾਈ ਕੁਟਾਈ ਖਾ ਕੇ ਆਰਗੂਮੈਂਟ ਦੁਬਾਰਾ ਸੈਕਿੰਡ ਟਾਈਮ ਕਰਨ ਲੱਗਿਆ, ਫਿਰ ਉਹਨੇ ਆ ਗਏ ਖੇੜੇ ਕੰਨੀ ਹੱਥ ਕਰਕੇ ਕਹਿ ਦੇ ਇੱਕ ਵਾਰੀ ਵੀ ਨਹੀਂ ਜਿਹੜੇ ਜਿਹੜੇ ਜਮਾ ਸਿਰੇ ਤੱਕ ਬਲਫ ਮਾਰਨਗੇ ਵੀ ਜੀ ਚੜ ਠੀਕ ਹੈ ਠੀਕ ਹੈ, ਤੁਰ ਪੈਂਦੇ ਸੀਗੇ। ਪਰ ਇੱਕ ਚੀਜ਼ ਹੈ ਹਨਾ ਵੀ ਕਿੱਡਾ ਮਰਜ਼ੀ ਖਰਾਬ ਜਾ ਹੋਵੇ ਗੁਰਦੁਆਰੇ ਨਹੀਂ ਚੜਦਾ ਕੋਈ, ਨਹੀਂ ਚੜਦਾ ਚਾਹੇ ਸਾਰੇ ਵਾਹ ਸੱਚਾਈ, ਕਿਉਂਕਿ ਯਾਰ ਜੇ ਰੌਲਾ ਪਊ ਤਾਂ ਓਬਵੀਅਸਲੀ ਇੱਕ ਬੰਦੇ ਦਾ ਝੂਠਾ ਹੈਗਾ ਹੀ ਨਾ, ਦੋਵੇਂ ਕਿਵੇਂ ਚੜ ਜਾਣਗੇ। ਨਾ ਵੀ ਤਾਂ ਗੱਲ ਕਰਾਂਗਾ, ਠੀਕ ਹੈ ਚੜਦੇ ਆ ਚੜਦੇ ਆ, ਦੋਨੇ ਤੁਰ ਪਏ ਬਾਈ ਉਹ ਬਾਕੀ ਟੀਮ ਵੀ ਮਗਰ ਤੁਰ ਪਈ, ਠੀਕ ਹੈ ਫਿਰ ਉਹ ਜਮਾ ਐ ਲਾ ਲਾ ਵੀ 2 ਇੰਚ ਤੋਂ ਮੁੜਾਇਆ ਗੁਰਦੁਆਰੇ, ਠੀਕ ਹੈ ਫਿਰ ਬਾਅਦ ਮੈਂ ਕਹਿੰਦੇ ਵੀ ਮੈਂ ਕਿਹੜੇ ਕੰਨੀ ਹੱਥ ਨੀ ਕਰਦਾ ਵੀ ਸਾਫ ਵੱਧ ਨੀ ਉਗਰਾ, ਆਪਾਂ ਮੈਚ ਕੈਂਸਲ ਕਰਦੇ ਹਾਂ ਬਸ, ਫਿਰ ਆਪਣਾ ਜਿਸ ਕੀ ਵਿਕਟਾਂ 2 ਮੇਲੇ ਜੋ, ਕਿਉਂਕਿ ਵਿਕਟਾਂ ਹਰੇਕ ਟੀਮ ਕੇ ਪਾਸ 2 ਹੀ ਹੋਵਾਂ, ਇੱਕ ਡੰਡਾ ਸਾ ਕੱਢਣਾ ਪੜਾ, 3 ਵਿਕਟਾਂ ਪੂਰੀ ਕਰਨੀ ਆ, ਵਿਕਟਾਂ ਮੇਲੇ ਕੇ ਬੈਟ ਆਪਾਂ ਲਿਆ ਕਹਿੰਦਾ ਛੋਟੋ ਪਰਾ ਰਹਿਣ ਦਿਓ, ਇੱਕ ਉਹ ਬੰਟੇ ਵਾਲੇ ਮਾਂ ਗੋਲੀ ਵਾਲੇ ਮਾਂ ਕਈ ਜਿਹੜੇ ਹਰਾਮੀ ਬੰਦੇ ਹੋਵਾਂ ਜਿਹੜੀ ਉਹ ਆਪਣਾ ਕੁੱਚੀ ਵਾਲੀ ਗੇਮ ਨੀ ਹੁੰਦੀ ਇਸ ਤਰ੍ਹਾਂ ਗੇਰਕਾ, ਮੈਂ ਤਾਂ ਨਾਮ ਭੁੱਲ ਗਿਆ ਯਾਰ ਪਹਿਲਾਂ, ਇਹ ਦਿਨ ਮੈਨੂੰ ਸਾਰੇ ਨਾਮ ਯਾਦ ਤੇ ਹੋਣਗੇ, ਕਈ ਜਣੇ ਨਾ ਉਹ ਕਿਆ ਹੋਵਾ ਜਹਾਂ ਕਿ ਉਹ ਰੱਖੀ ਵੀ ਹੋਵੇ ਲੈਣ ਵਾਹ ਖੜਕਾ ਮਾਰਨੀ ਹੋਵਾਂ ਇਸ ਤਰ੍ਹਾਂ, ਕਈ ਨਾ ਸਾਰੇ ਉੱਪਰ ਹੀ ਗਿਰ ਜਾਂਗੇ ਇਸ ਤਰ੍ਹਾਂ, ਤੂੰ ਤਾਂ ਧੱਫ ਆਇਆ
ਤਪ ਨਹੀਂ ਆਉਣੀ ਯਾਰ ਐਂ ਖੜਕੇ ਡਿੱਗ ਮਾਰ ਲੱਗੇ ਨੇੜੇ ਹੀ ਪਹੁੰਚ ਜਾਂਦੇ ਸੀ ਮੈਂ ਉੱਪਰ ਹੀ ਡਿੱਗ ਜਾਂਦੇ ਸੀ ਮੈਂ ਕਹਾਂ ਡਿੰਗ ਪੱਟਕਾ ਨਹੀਂ ਮਾਰਨੀ ਤਪ ਨਹੀਂ ਆਉਣਾ ਹਾਂ ਮਾਰੇ ਮੈਂ ਕਹਾਂ ਡਿੰਗ ਨਹੀਂ ਪੱਟਣੀ ਹੈ ਕਿਉਂਕਿ ਅਗਰ ਜੇ ਮੰਨ ਲਏ ਯਹਾਂ ਗੋਲੀ ਹੈ ਨਾ ਅਰ ਯਹਾਂ ਕੀ ਆਪਣੇ ਵੀ ਯਹਾਂ ਤੇ ਖੜਕਾ ਮਾਰਨੀ ਮੈਂ ਸਾਲੇ ਇਸ ਤਰ੍ਹਾਂ ਹੀ ਐ ਟੇਡੇ ਹੋ ਕੇ ਐ ਟੇਡੇ ਇਸ ਤਰ੍ਹਾਂ ਹੀ ਕੀ ਉੱਪਰ ਦੀ ਗੇੜ ਦੇ ਕਿਉਂ ਮੈਂ ਕਹਾਂ ਬਈ ਮੈਂ ਨਹੀਂ ਖੇਡ ਸਕਦਾ ਤਰੀਕੇ ਨਾਲ ਕੋ ਜਿਹਨੂੰ ਉਹ ਗੱਲ ਉਹਦੇ ਨਾਮ ਬੜੇ ਹੁੰਦੇ ਗਾਚੂ ਮਾਚੂ ਗਾਚੂ ਪਿਲਟ ਪਟਾਚੂ ਖਾਚੂ ਜਿਹਦੇ ਨਾਲ ਉਹ ਕੱਢਣੀ ਹੁੰਦੀ ਹੈ ਉਹਦਾ ਉਹਦੇ ਉਹਦੇ ਵੀ ਬੜੇ ਹਰੇਕ ਬੰਦੇ ਆਪਣਾ ਹੀ ਨਾਮ ਰੱਖਿਆ ਹੁੰਦਾ ਮਾਚੂ ਗਾਚੂ ਮਾਚੂ ਨਹੀਂ ਮਾਰਚੂ ਮਾਰਚੂ ਫਰਬਰੂਚੂ ਹੋਰ ਮਾਰਚੂ ਹੀ ਹੋਗਾ ਅਪ੍ਰੈਲ ਚੂ ਤੁਸੀਂ ਕਦੇ ਕੁੜੀਆਂ ਨਾਲ ਉਹ ਖੇਡੀ ਹੈ ਜਿਹੜੀ ਉਹ ਪੀਚੂ ਕਹਿੰਦੇ ਜਿਹਨੂੰ ਐ ਯਾਰ ਮੈਂ ਸਾਰੀ ਬਚਪਨ ਉਸੇ ਚੀਜ਼ ਮੈਂ ਤਾਂ ਗੁਜ਼ਰੀ ਇੱਕ ਉਹਦੇ ਚ ਨਾ ਉਹ ਹੁੰਦਾ ਵੀ ਚੌਥਾ ਡੱਬਾ ਛੋਟਾ ਹੁੰਦਾ ਉਹ ਜਿਹੜੀ ਬੜੀ ਰੱਬ ਪਤਾ ਨਹੀਂ ਰੱਬ ਕਹਿੰਦਾ ਮੈਨੂੰ ਕੀ ਕਹਿੰਦਾ ਮੇਰੇ ਤਾਂ ਯਾਰ ਚੌਥਾ ਨੀ ਪੁੱਗ ਰਿਹਾ ਯਾਰ ਹੋਇਆ ਨੀ ਤੇਰੇ ਤਿੰਨ ਪਗਾ ਦੀਏ ਚੌਥਾ ਨੀ ਪੁੱਗ ਰਿਹਾ ਉਹ ਜਿਹੜੇ ਕਰਕੇ ਫਿਰ ਚੌਥੇ ਚ ਪੈਰ ਲਾਉਣੇ ਹੁੰਦੇ ਨੇ ਫਿਰ ਦੂਜੇ ਚ ਐਂ ਕਰਕੇ ਸਟੈਪ ਸਟੈਪ ਨਹੀਂ ਉਹੀ ਨੀ ਪੈਂਦੀ ਸੀ ਚੌਥਾ ਛੋਟਾ ਹੁੰਦਾ ਸੀ ਉਹਦੇ ਪਹਿਲਾਂ ਫੈਂਕਣੀ ਪੜਾ ਦੀ ਨਾ ਯਾਰ ਉਹ ਕਈ ਪਿੰਡਾਂ ਮੈਂ ਛੋਕਰੇ ਐਸੇ ਹੋਵਾਂ ਨਾ ਮੈਂ ਸਾਲੇ ਇਹਨਾਂ ਨੂੰ ਪਤਾ ਨੀ ਕਿਹਾ ਉਹਨਾਂ ਦਾ ਸੁਭਾਅ ਕੈਸਾ ਮੈਂ ਕੁੜੀਆਂ ਨੂੰ ਵੀ ਹਰਾ ਦਿਆਂ ਸਾਰੀ ਦਿਨ ਖੜਾਈ ਰੱਖ ਹੋਰ ਹਾਂ ਟੱਪ ਜੀ ਗਏ ਪਰ ਉਹ ਥੋੜੀ ਦੇਰ ਹੀ ਖੇਡਿਆ ਜਦੋਂ ਸੋਝੀ ਜੀ ਆ ਗਈ ਨਾ ਵੀ ਇਹ ਕੁੜੀਆਂ ਵਾਲੀ ਗੇਮ ਹੁੰਦੀ ਮੁੜ ਕੇ ਨੀ ਉਧਰ ਮੂੰਹ ਕਰਿਆ ਵੀ ਨਾ ਕੁੜੀਆਂ ਤਾਂ ਐਥਿਕਲੀ ਖੇਡਦੀਆਂ ਨੇ ਆਪਾਂ ਆਰਾਮ ਜੀ ਆਪਾਂ ਉਰੇ ਜੀ ਨੀ ਸਿੱਟ ਲੈਂਦੇ ਪਹਿਲੇ ਡੱਬੇ ਚ ਆ ਜਾਓ ਇਸ ਤਰ੍ਹਾਂ ਵੀ ਉੱਪਰ ਪਤਾ ਵੀ ਚਾਰ ਪੰਜ ਤੋਂ ਉੱਪਰ ਵੀ ਆਪਣਾ ਇਸ ਤਰ੍ਹਾਂ ਨੀ ਫਿਜ਼ੀਕਲ ਹੋ ਜਾਂਦੀ ਸੀ ਜਿਹਨੂੰ ਪਤਾ ਲੱਗਦਾ ਆਰਾਮ ਕਰ ਫਿਰ ਮੇਰੇ ਲੜ ਪੈਂਦੀ ਸੀ ਉਹ ਫਿਰ ਸਾਡਾ ਕੁੱਟਕਟਾਈਆ ਹੁੰਦਾ ਸੀਗਾ ਠੀਕ ਹੈ ਫਿਰ ਮੰਮੀ ਸਾਰਿਆਂ ਨੂੰ ਖੇਡਣ ਹਟਾਉਂਦੀ ਭੱਜ ਕੋਈ ਨੀ ਖੇਡੂਗਾ ਸਭ ਕੈਂਸਲ ਫਿਰ ਤਾਂ ਜਿਹੜੇ ਸਾਡੇ ਆਂਢ ਗੁਆਂਢ ਵਾਲੇ ਦੋਸਤ ਹੁੰਦੇ ਸੀ ਉਹਨਾਂ ਦਾ ਪੂਰਾ ਹੁੰਦਾ ਵੀ ਇਹ ਦੋਨੇ ਭੈਣ ਭਾਈ ਨਾ ਖੇਡਣ ਇਕੱਠੇ ਜੇ ਵਿਆਹ ਕਿਸੇ ਹੋਰ ਚ ਖੇਡੇ ਹੋ ਗਏ ਵੀ ਤਾਂ ਹੀ ਸਾਰੇ ਕਿਤੇ ਸਕਸੈਸਫੁਲ ਕਿਉਂਕਿ ਆਪਣਾ ਘਰ ਖੁੱਲਾ ਹੁੰਦਾ ਸੀ ਯਾਰ ਵੀ ਤਾਂ ਹੀ ਖੇਡ ਸਕਾਂਗੇ ਜੇ ਆਪਾਂ ਚ ਲੜਨਗੇ ਨੀ ਇਹ ਕਿਉਂਕਿ ਜਦੋਂ ਲੜ ਪਏ ਮੇਰੀ ਮੰਮੀ ਨਾਲ ਮੈਨੂੰ ਕੁੱਟਣ ਨਾਲ ਮੇਰੀ ਭੈਣ ਨੂੰ ਕੁੱਟਣਾ ਨਾਲ ਸਾਰਿਆਂ ਨੂੰ ਭਜਾ ਨਾਲ ਸਾਰਿਆਂ ਨੂੰ ਭਜਾ ਕਰਨ ਲਈ ਕੁਛ ਨਹੀਂ ਪੈਰ ਗੇਲ ਬਸ ਲੈਣ ਸੀ ਮਿਟੋ ਦੋ ਲਾਈਨ ਤੇ ਰਹਿ ਗਈ ਥੋੜੀ ਜੀ ਲਾਈਨ ਤੇ ਆ ਫਿਰ ਉਹ ਵੀ ਹੁੰਦਾ ਸੀ ਵੀ ਉਹ ਲਾਈਨ ਮਾਰ ਕੇ ਦੇਖੀ ਜੇ ਪਿੱਛੋਂ ਹਿੱਲ ਗਈ ਲਾਈਨ ਮਾਰ ਕੇ ਫਿਰ ਉਹ ਨਾ ਲਾਈਨ ਮਾਰਨ ਵਾਸਤੇ ਮੋਟਾ ਡੰਡਾ ਲਿਆਉਂਦੇ ਸੀ ਉਹ ਵੀ ਐ ਨਹੀਂ ਬਾਈ ਤਿੱਲੀ ਵਾਲਾ ਲਿਆ ਤਿੱਲੀ ਲਿਆ ਤਿੱਲੀ ਐ ਨਹੀਂ ਥੰਨੇ ਉਹ ਨਹੀਂ ਖੇਲੇਗੇ ਕੁੜੀਆਂ ਦੇ ਗੀਟੇ ਐ ਵਾਲੇ ਗੀਟੇ ਯਾਰ ਆਓ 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 ਚੋਰਸ ਜੇ ਚਾਰ ਮੈਂ ਤਾਂ ਹੀ ਨਹੀਂ ਯਾਰ ਉਹ ਖੇਡਣੇ ਬੇਸਿਕਲੀ ਉਸ ਮੈਂ ਕਿਹਾ ਹੋਏ ਕਰਾਦਾ ਵੀ ਇਸ ਤਰ੍ਹਾਂ ਬਣਾ ਲਿਆ ਕਰਾਂ ਤੇ ਯਹਾਂ ਤੂੰ ਸਾਲਾ ਕੁੜੀਆਂ ਵਾਲੀਆਂ ਗੇਮਾਂ ਬਹੁਤ ਖੇਲੀਆਂ ਨੇ ਮੈਂ ਨੀ ਖੇਲੇ ਗੀਟੇ ਗੂਟੇ ਮੈਂ ਟਰਾਈ ਕਰਿਆ ਸੀ ਆਪਾਂ ਤਾਂ ਖੇਡੇ ਨੀ ਜਾਂਦੇ ਉਹ ਜੇ ਤਾਂ ਉੱਪਰ ਨੂੰ ਮਾਰ ਕੇ ਜੇ ਥੱਲੇ ਚੱਕ ਲੈ ਫਿਰ ਉਹ ਨੀ ਬੁੱਚਿਆ ਜਾਂਦਾ ਸੀ ਜਿਹੜਾ ਉੱਤੋਂ ਬੁੱਚਣਾ ਕੁੜੀਆਂ ਤਾਂ ਐਂ ਮਾਰ ਕੇ ਰੱਖ ਕੇ ਫਿਰ ਮਾਰ ਕੇ ਚੱਕ ਕੇ ਕੁੜੀਆਂ ਪੰਜ ਤੇ ਪੰਜ ਮਾਰੇ ਬੇਸਿਕਲੀ ਹੁੰਦਾ ਸੀ ਜਿੱਦਾਂ ਪੰਜ ਫੜੇ ਹੋਏ ਨੇ ਉੱਤੇ ਮਾਰ ਫਿਰ ਤੂੰ ਐਂ ਕਰ ਲੈ ਜਿੰਨੇ ਤੇਰੇ ਆ ਗਏ ਮੇਰੇ ਵਰਗਾ ਮਾਰਦਾ ਭੈਣ ਠਕ ਠਕ ਕਰਕੇ ਹੱਥ ਤੇ ਵੱਜਦੇ ਚਾਰ ਪੰਜ ਹਜ਼ਾਰ ਭੈਣ ਚੋ ਫਿਰ ਆਪਾਂ ਨੂੰ ਆ ਨੀ ਪਤਾ ਹੁੰਦਾ ਵੀ ਪੰਜ ਮਾਰੇ ਨੇ ਕਿਉਂਕਿ ਬਾਲ ਵਾਂਗੂ ਫੜਨਾ ਵੀ ਐਂ ਕਰਕੇ ਫਿਰ ਚਾਰ ਪਏ ਨੇ ਚਿਪਕਾ ਕੇ ਉਹਨਾਂ ਨੂੰ ਇੱਕ ਕਰਕੇ ਇਸ ਤਰ੍ਹਾਂ ਕਰਦਾ ਰਿਹਾ ਬਾਲੀ ਜ਼ੋਰ ਦੀ ਵੀ ਨੀ ਮਾਰਨੇ ਤਾਂ ਕੋਲੇ ਕੋਲੇ ਹੋਣੇ ਚਾਹੀਦੇ ਬਾਅਦ ਚ ਫਿਰ ਤੈਨੂੰ ਪ੍ਰੂਫ ਵੀ ਕਰਨਾ ਪਊ ਚੱਕ ਕੇ ਕਈ ਜਿਹੜੇ ਪਤਾ ਤੋਂ ਕਿਉਂਕਿ ਉਹ ਥੋੜਾ ਸਹੀ ਹੋਗਾ ਜੇ ਇੱਧਰ ਦੇ ਲੇਕ ਆ ਜਾ ਕਈ ਜਿਹੜੇ ਪਤਾ ਬਾਹਰ ਹੀ ਨਿਕਲ ਜਾਂਦੇ ਮੈਂ ਨਹੀਂ ਫਿਰਾਂ ਮਤੇ ਬਾਪ ਸੁਣ ਪਾ ਫਿਰ ਉਹ ਸਾਰੇ ਕਰਕੇ ਇੱਧਰ ਕਾਰਜਕ੍ਰਮ ਯਾਰ ਮੁੰਡੇ ਜੀ ਕਾਜੀ ਹੁੰਦੇ ਸੀ ਵੀ ਜਦੋਂ ਅੱਕ ਕੇ ਜਾਂਦਾ ਸੀ ਕੁਛ ਹੋ ਨਹੀਂ ਰਿਹਾ ਫਿਰ ਖਾਸੀ ਉੱਚੀ ਮਾਰ ਦੇਦੀ ਮੈਨੂੰ ਉਹ ਗੇਮ ਦਾ ਉਹ ਨੀ ਸਮਝ ਆਇਆ ਅੱਜ ਤੱਕ ਉਹ ਪੋਸ਼ਨ ਪਾ ਬਈ ਪੋਸ਼ਨ ਪਾ ਡਾਕੀ
खेलो बिच पोषण पा बी पोषण पा कुपोषण पा ना यार जिन्हें किसी होर कितने इनवॉल्व नहीं होता जिन्हें होर भी पोषण नहीं पाता पर उधर पोषण पाता सी जाकर जब तक किसी में वॉयलेंस ना दिखा इस में माड़ी मोटी कजी कजी टक रुटा खून ना निकड़ा जब तक सवाल ही यार आपने नहीं होता सीगा भी जे मतलब तू कोई नॉर्मल गेम खेल रहे हैं ठीक है मतलब एज मुंडिया च भी वो कुछ टाइम बाद बोरिंग हो जाती थी फिर तो देखना भी हूँ ये फिजिकल सट किमें बढ़ सकती है सही बात है ना ले आए थे नहीं होंगे जो मतलब कि जिम्मे फॉर एग्जाम्पल आप मिट्टी खेड रहे हैं ठीक है तू मिट्टी पहले तू ट्रैक्टर लेके आवेगा फिर तू सड़क जी बनावेगा फिर तू खुडा जा पावेगा फिर तू ट्रैक्टर पार्क करेगा फिर तू यही नहीं यार कोठे तो मिट्टी से छाल मार दें घर मतलब जो अपने मतलब रिश्तेदार आए होंगे कोई आप क्रिकेट खेलते वन टू वन भी ओ ना अद्धे रिश्तेदार हरामी है ना अपनी बारी लेके भज जाते मैं उस चीज बहुत वायलेंट हों भी जदों यार मैं पूरे तीन ओवर तेन पाई बॉलिंग पाई है तू मेरी बारी दे मेरी मम्मी का मुंडा ना खराब हों हूँ यार कैनेडा आहो वो भी देखता अपने एपीसोड तो वह ना भाई किरा आया हो मैं तो मर के धुप्पा चुनू चार ओवर पाए ओदा मम्मी ने कहना भी भूआ जी मैं तो हूं थक गया भी मैं नहीं खेडता इनू कह दो भी मम्मी ने कहता भी नहीं नहीं ये नहीं खेड़ भाई मैनू जहर चढ़ गई मैं बैट मारे भाई गशी बैट मार के बोलिंग करा कहां जा रहा है अज आवा भूआ दे घरे छुट्टियां कट्टन कनेडा ही वग गया छोटे होंगे बड़ा नोटिस नहीं कराया पर बाद लेट समझ आया क्यों हट गया चाचे ताई दी कुड़ी बड़िया हो गया फिर बारी लिया फायदा नहीं होता पता भी पूरी तरह चढ़ नहीं देनी ठीक है दो मिनट देखना घर भाजा तेरे पर गलू कह रहू होना फोन पूछ लिया खराब जने जिसकी बारी भज गया और आप बाहर से कही जाना हर्ष लुके रही है यार तो दो घंटे हो गए एक उन्होंने मम्मी तेन कि बेकार लगती थी ना जिड़े दोस्तों नू पहला ले जाती खेल खत्म तो पहला मम्मी आगे खेल खराब करने का बहुत उस ना भी खेल खराब आके लैके चुनी जाए तेरा टाइम नहीं होया अजे पांच को बजी भेज जा तेरे डैडी नू बुलावा फिर ओनू दिन च बना लाया नाले गर्मी जो अट्ठ बजे जाके सोना छिपदा है तेरा टाइम नहीं होया अजे रोटी बनाई पई है मैं हाका मारी जानी है तू आंदा ही नहीं है तो लोग भी इधर ही की आंटी जी यार आ जांदी है नु बुलावा ओ आंटी ना यार उनकी मम्मी बहुत क्रूशियल टाइम पावा हां मतलब जे तो अपनी रुने एवं नहीं कहने भी आंटी पांच बोलना रह गई जी दाई चल रही है नहीं नहीं आ जा पता आ जा हो गया बात तेरा मान ले जे तो अद्धी बोतल गोलियां की हार गया अरे बताओ जितना स्टार्ट होने लग गया भी तेरे अपना पिल तक आया ना बढ़िया लगन लग गए फिर उसके बाद जितने एक बारी जीत ली ना और दूसरी बारी भी जब जितने लग रहा जब ही उसकी मम्मी आ जाएगी भी आ जा और उस छोकरे को पता लग गया भी अच्छा मम्मी बुलाई में हारन लग रहा उन्होंने मुट्ठा पर कपड़ी गोड़िया चल मैं जा रहा मेरी यार मेरी मम्मी दौड़ गई मम्मी बुला रही मेरी मेरा हुंदा सी गवांडियां दा हुंदा सी उंदा कट्टा निकली बेस्ट फ्रेंड नूं कनेडा कुड़ा पा गया उहदी मम्मी हुंदी सी मतलब सूरज नहीं छिपन दी चाहे गर्मी हो चाहे ठंड बचाल उठा के चाहे बेचारे की बैटिंग है चाहे बेचारे की बॉलिंग चाहे फील्डिंग कर रहा हो मतलब तीन ही जने यार भी दो एक बैलिंग बैटिंग कर रहा है दूजा बॉलिंग कर रहा है फील्डर है वो ले जाती मम्मी ने तो आके लैके लॉजिक समझो थोड़ा यार खेलन दो सानू मम्मी ने एक तो मम्मी तू अखा बिल्लियां सी तो डरदे थी भाई मम्मी तो ठीक है भी अपना प्रेड करते इन छड़ दी ठीक है
ਜਦੋਂ ਮੰਮੀ ਨੇ ਆ ਕੇ ਐਂ ਕਰਿਆ ਬਸ ਆ ਜਾਗਾ ਦੇਵ ਤੇ ਫਿਰ ਅਸੀਂ ਵੀ ਚੱਲ ਜਲਦੀ ਫਿਰ ਤੂੰ ਜਾ ਬਾਈ ਅਰ ਕਈ ਤਾਂ ਐਸੇ ਬੇਚਾਰੇ ਸੋ ਕਰੇ ਹੋਮਾ ਦੇ ਵੀ ਬੈਟ ਉਨਕਾ ਅਰ ਜਦ ਮੰਮੀ ਨੇ ਉਨਕੀ ਬੁਲਾ ਲਿਆ ਬਾਰੀ ਸਮਝ ਲੈ ਉਸਕੀ ਆ ਗਈ ਆਪਣੀ ਬਾਰੀ ਆਉਣੀ ਆ ਆਪਣਾ ਦਿਲ ਘਟ ਜਾਗਾ ਵੀ ਆਂਟੀ ਰੁਕ ਜਾ ਥੋੜਾ ਬਾਰੀ ਬੈਠ ਜਾ ਚਾਹੇ ਤੇਰੇ ਦੋਸਤ ਦਾ ਦਿਲ ਵੱਡਾ ਹੈ ਤੂੰ ਕਦੇ ਚੱਲ ਤੂੰ ਬੈਟ ਨੂੰ ਫੜਾ ਦੇ ਉਸਕੀ ਮੰਮੀ ਕਾ ਬੈਠ ਲੇਗਾ ਮਰ ਜਨੇ ਕੁੱਤੇ ਉਨ ਪਤੇ ਬੈਠ ਬੈਠ ਕਾ ਤੇਰੇ ਡੈਡੀ ਨਹੀਂ ਬਦਵਾਇਆ ਫਿਰ ਤੇਰਾ ਡੈਡੀ ਉਹ ਤਾਂ ਤੇਰਾ ਦੋਸਤ ਚੱਲ ਪਥਾਪੀ ਨਾਲ ਖੇਡ ਲੈਂਦੇ ਇਮੋਸ਼ਨਲ ਬਲੈਕਮੇਲ ਜਾਂਦੇ ਜਾਂਦੇ ਇਮੋਸ਼ਨਲ ਬਲੈਕਮੇਲ ਮੰਮੀ ਨੂੰ ਚੱਲ ਫਿਰ ਆਪਾਂ ਥਾਪੀ ਨਾਲ ਖੇਡ ਲੈਂਦੇ ਹਾਂ ਇੱਕ ਥਾਰੇ ਪਿੰਡ ਮਾ ਦੋ ਤਿੰਨ ਜਣੇ ਤੋਂ ਐਸੇ ਪੱਕਾ ਹੋਵਾਂ ਵੀ ਜਿਨਕੀ ਬੜੇ ਹੋ ਕੇ ਆਪਾਂ ਨੂੰ ਇਹ ਸਟੋਰੀ ਸੁਣਨ ਨੂੰ ਮਿਲਾ ਵੀ ਕਹਾ ਵੀ ਇਸਕੀ ਲੱਤ ਮਾਇਓ ਫਰਕ ਆ ਗਿਆ ਪਤੰਗ ਡਾਂਦੇ ਸੀਗਾ ਕੋਟੇ ਪਤੇ ਗਿਰ ਗਿਆ ਤਾਂ ਜੀ ਕਹਾ ਇੱਕ ਤਾਂ ਤੇਰੇ ਨਾਲ ਦੇ ਹੁੰਦੇ ਤਾਂ ਹੈਗੇ ਨੇ ਵੀ ਇੱਕ ਕੈਟੇਗਰੀ ਆਫ ਫਰੈਂਡਸ ਹੋਣਗੇ ਜਿਹੜੇ ਡੈਫੀਨੇਟਲੀ ਕਦੇ ਨਾ ਕਦੇ ਪਤੰਗ ਚਲਾਉਂਦੇ ਹੋਏ ਕੋਠੇ ਤੋਂ ਡਿੱਗੇ ਹੀ ਹੋਣਗੇ ਡਿੱਗੇ ਹੀ ਡਿੱਗੇ ਆ ਤੇ ਇੱਕ ਨਾ ਚੱਲ ਸਾਡੇ ਉਧਰ ਨਾ ਘੱਟ ਹੀ ਉਡਾਉਂਦੇ ਨੇ ਪਤੰਗ ਪਤੁੰਗ ਜੇ ਮੈਂ ਨਾ ਕਿਹਾ ਬਈ ਵੀ ਪਤੰਗ ਉਡਾਵਾਂਗੇ ਐਤਕੀ ਬਸੰਤ ਤੇ ਬਈ ਚੱਲ ਪਤੰਗ ਵੀ ਛੱਡ ਲਿਆ ਹੁਣ ਹੋਰ ਕੋਈ ਤਾਂ ਉਡਾ ਨੀ ਰਿਹਾ ਸੀ ਤਾਂ ਓਬੀਅਸਲੀ ਪੇਚੇ ਪੂਚੇ ਵਾਲੀ ਸਿਸਟਮ ਤਾਂ ਹੈ ਨੀ ਅਸੀਂ ਵੀ ਰੀਲਾਂ ਬੰਨ ਕੇ ਮੈਂ ਕੋਲ ਉਡਾਈ ਬਹੁਤ ਦੂਰ ਲੰਘ ਗਿਆ ਤੇ ਨਾ ਹਵਾ ਉਹ ਬੰਦ ਵੀ ਮੈਂ ਕਾਲੇ ਆਪਣਾ ਪਤੰਗ ਥੱਲੇ ਆ ਕਾਲੇ ਨਾ ਉੱਪਰਲੀ ਹਵਾ ਚ ਵਗ ਗਿਆ ਹੁਣ ਅਸੀਂ ਨਾ ਉਹਨੂੰ ਐਂ ਜਿਹੜਾ ਸਾਈਡ ਤੋਂ ਸਰੀਏ ਨੀ ਉਹਦੇ ਨਾਲ ਬੰਨ ਗਏ ਨਾ ਮੈਂ ਤੇ ਕਾਲਾ ਲੈਂਟਰ ਤੇ ਬੈਠਾ ਪਤੰਗ ਉੱਡ ਰਿਹਾ ਆਰਾਮ ਤੇ ਡਿੱਗ ਵੀ ਨੀ ਰਿਹਾ ਪੇਚੇ ਪੂਚੇ ਵਾਲਾ ਕੋਈ ਸਿਸਟਮ ਨਹੀਂ ਹੈ ਮੰਮੀ ਪਤਾ ਗਾਲਾ ਖਾ ਕੇ ਆਪਣੀ ਦੋ ਰੀਲਾਂ ਲਿਆਓ ਪਤੰਗ ਕਾ ਸਾਂਝੇ ਨੂੰ ਬੰਦੋ ਪੰਜ ਕ ਵਜੇ ਉਹਨੂੰ ਚੜਾ ਦੋ ਤੋ ਮੇਰੇ ਡੈਡੀ ਨੇ ਕਿਆ ਕਰਿਆ ਵਾ ਉੱਪਰ ਛੱਤ ਪਾ ਨਾ ਦਿਵਾਲੀ ਪਾ ਲੜੀਆਂ ਲਾਣੇ ਵਾਸਤਾ ਉਹ ਕਿੱਲਾ ਗੱਡੀ ਹੋਈ ਆ ਡਿਸਟੈਂਸ ਪਾ ਵਾ ਅਸੀਂ ਕਿੱਲਾ ਇਸ ਤਰ੍ਹਾਂ ਗੱਡੀ ਵੀ ਤੋ ਮੈਂ ਕਿਆ ਕਰੂੰਗਾ ਪਤੰਗ ਨੂੰ ਚੜਾ ਦੇ ਕਰੂੰਗਾ ਇਸ ਬਹੁਤ ਦੂਰ ਕੁਰਸੀ ਲਈ ਆਇਆ ਆਪਣਾ ਉੱਪਰ ਛੱਤ ਪਾ ਉਹਨੂੰ ਕਿੱਲ ਗਿੱਲ ਇਸ ਤਰ੍ਹਾਂ ਬੰਦਾ ਆਰਾਮ ਨਹੀਂ ਬੈਠਾ ਹਾਂ ਦੋ ਘੰਟੇ ਰੋਟੀ ਉੱਚੀ ਖਾ ਰਹੇ ਕੋਟੇ ਪਤੇ ਰਵੀ ਭਾਈ ਸਾਡਾ ਪਤੰਗ ਉੱਡ ਰਿਹਾ ਉਹ ਪਲੇਨ ਬਣਾਇਆ ਹੁੰਦਾ ਤੇ ਰਾਈਟ ਬ੍ਰਦਰਸ ਨੇ ਪਲੇਨ ਟੇਕ ਆਫ ਕਰੂਗਾ ਉਹ ਤਾਂ ਬਹੁਤ ਸੈਟੀਸਫੈਕਸ਼ਨ ਦੇ ਆਪਣੇ ਦਿਲ ਨੂੰ ਆਰਾਮ ਤੇ ਬੈਠਾ ਮੈਂ ਮੇਰਾ ਪਤੰਗ ਉੱਡ ਰਿਹਾ ਪਰ ਜਦ ਥੋੜੀ ਸੀ ਇੱਧਰ ਉੱਧਰ ਜਦੀ ਉੜਗਾ ਫਿਰ ਇਸ ਤਰ੍ਹਾਂ ਖੇਲ ਰਸੀ ਠੀਕ ਹੈ ਯਾਰ ਮੈਨੂੰ ਅੱਜ ਤੱਕ ਪਤੰਗ ਉਡਾਉਣਾ ਹੀ ਹੈ ਮੈਂ ਬਹੁਤ ਮਿਹਨਤ ਕਰੀ ਹੈ ਠੀਕ ਹੈ ਉਸ ਬਾਅਦ ਇੱਕ ਛੋਕਰਾ ਹੋਰ ਲਗਾ ਵੀ ਉਹਨੂੰ ਇਸ ਤਰ੍ਹਾਂ ਕਿਹਾ ਵੀ ਫੜ ਕੇ ਡਾ ਮੈਂ ਤਾਂ ਸਿਰਫ ਇੱਕ ਤਰੀਕੇ ਨਾਲ ਪਤੰਗ ਉਡਾਇਆ ਫੜ ਕੇ ਮੈਂ ਭੱਜ ਲੈਂਦਾ ਸੀ ਉਹ ਜਿੰਨਾ ਕੁੱਟ ਲਿਆ ਉਹ ਤਾਂ ਕੁੱਟ ਲਿਆ ਫੁੱਦੂ ਉਹ ਕਰਕੇ ਨਾ ਫਿਰ ਵੀ ਮਤਲਬ ਜਦੋਂ ਬੁਲੰਦੀਆਂ ਤੇ ਪਹੁੰਚਾਉਣਾ ਹੋਵੇ ਉਹਨੂੰ ਕਾਲੇ ਮੈਨੂੰ ਦੱਸੋ ਵੀ ਇੱਕ ਪੂੰਛ ਲਾ ਦਿਓ ਦੋ ਕੰਨ ਲਾ ਦਿਓ ਉਹਨੂੰ ਅੱਛਾ ਫਿਰ ਮਨੂਵਰਿੰਗ ਲੰਬਾ ਪਾੜ ਕੇ ਪੂੰਛ ਲਾ ਕੇ ਲੰਬੀ ਜੀ ਕੰਨ ਮਨੂਵਰਿੰਗ ਮਨੂਵਰਿੰਗ ਘੈਂਟ ਹੋਈ ਫਿਰ ਮਨੂਵਰਿੰਗ ਘੈਂਟ ਹਾਂ ਬਸ ਸਿੱਧਾ ਖੜਾ ਰਹਾ ਐ ਆਰਾਮ ਤੇ ਫਿਰ ਉਹ ਉੱਡਦਾ ਰਹਾ ਫਿਰ ਅਸੀਂ ਕੋਠੇ ਤੋਂ ਬੈਠ ਕੇ ਰੋਟੀ ਖਾ ਰਹੇ ਉਹਨੂੰ ਦੇਖ ਰਹੇ ਨਾਲੇ ਵੀ ਸਾਡਾ ਜਹਾਜ ਜਿਹੜਾ ਤੇਰੇ ਮੁੰਡਾ ਨਹੀਂ ਮਿਲਾਇਆ ਸੀ ਪਿੰਡ ਗੋਲਡੀ ਸੀੜਾ ਆਪਣੇ ਨਾਲ ਰਾਤ ਨੂੰ ਚਿਕਨ ਚੁਕਨ ਖਾਦਾ ਸੀ ਹਾਂ ਉਹ ਨਾ ਇੱਕ ਵਾਰੀ ਮੰਮੀ ਨਾ ਜਿਹੜੀ ਗੈਲਰੀ ਦਾ ਤੁਸੀਂ ਮਜ਼ਾਕ ਉਡਾ ਰਹੇ ਸੀ ਮੰਮੀ ਨਾ ਝਾੜੂ ਮਾਰ ਰਹੀ ਉਹ ਪਤੰਗ ਖੇਡਦਾ ਖੇਡਣਾ ਡੋਰ ਮਗਰ ਜਾਂਦਾ ਰਹਿੰਦਾ ਮੰਮੀ ਐਂ ਪਿੱਛੇ ਉਹ ਪਿੱਛੇ ਨਾ ਕੁੱਠ ਤੋਂ ਠਾਹ ਦੇ ਡਿੱਗਿਆ ਨੀਚੇ ਤੇ ਮੈਨੂੰ ਦੇਖਿਆ ਖੜਕਾ ਕਿੱਧਰੋਂ ਆਇਆ ਉਹਦਾ ਨਾ ਲੇਟ ਡਿਲੇ ਸੀ ਕਰੇ ਮਾਸੀ ਮੰਮੀ ਨੇ ਪਿੱਛੇ ਦੇਖਿਆ ਯਾਰ ਉੱਥੇ ਬਾਹਾਂ ਉਹਦੀ ਆਇਆ ਪਿਆ ਮੰਮੀ ਨੇ ਭੱਜ ਕੇ ਚੱਕਿਆ ਮੰਮੀ ਨੂੰ ਦੱਸਦੀ ਕਹਿੰਦੀ ਇਹ ਡਿੱਗੇ ਦੀ ਕੁੱਠੇ ਤੋਂ ਕਹਿੰਦੀ ਉਹ ਇੱਕ ਨਾ ਆਪਣੇ ਜਿਹੜੇ ਸਰੀਏ ਜਿਹੇ ਨੀ ਛੱਡੇ ਹੁੰਦੇ ਆਏ ਉਹ ਤਾਂ ਬਹੁਤ ਖਤਰਨਾਕ ਹੁੰਦੇ ਨੇ ਇੱਕ ਛੋਟਾ ਜਿਹਾ ਜਵਾਕ ਸੀ ਤੂੰ ਉਹਦਾ ਕਿੱਡਾ ਕਹੂ ਐਡਾ ਕੌਣ ਮਤਲਬ ਉਮਰ ਨੀ ਮੈਂ ਉਹਦੀ ਗੈਸ ਕਰ ਪਾ ਰਿਹਾ ਕਿੱਡੇ ਦੀ ਪਰ ਐਡਾ ਸੀ ਉਹ ਅਸੀਂ ਨਾ ਸੜਕ ਤੋਂ ਜਾ ਰਹੇ ਸੀ ਕਹਿੰਦਾ ਯਾਰ ਮੈਨੂੰ ਲੱਗਦਾ ਵੀ ਨਿਆਣਾ ਜਿਹਾ ਲਟਕ ਰਿਹਾ ਉੱਥੇ ਕਹਿੰਦਾ ਮੈਂ ਕਿਹਾ ਲਟਕ ਰਿਹਾ ਮੈਂ ਵੀ ਮਰੀ ਜਾਣਾ ਭੈਣ ਤੋਂ ਖਬਰ ਕਿਆ ਖਾਇਆ ਮਾਂ ਲਟਕ ਮਾਂ ਬੈਠਾ ਬੁੱਟਾ ਲਟਕਣੇ ਨੇੜੇ ਜਾ ਕੇ ਉਹਦੀ ਨਿੱਕਰ ਜੀ ਪਾ ਲਈ ਜਵਾਕ ਜਿਹਾ ਬਹੁਤ ਹੁੰਦਾ ਨਾ ਨਾ ਤਾਂ ਇਹਨਾਂ ਨੂੰ ਵੀ ਐਂ ਦੇਖਣਾ ਤੇਰਾ ਦਰਵਾਜਾ ਬੰਦ ਹੈ ਤੇਰਾ ਦਰਵਾਜਾ ਖੁੱਲਾ ਹੈ ਜਿਸ ਤਰ੍ਹਾਂ ਕਿਤੇ ਪੰਗ ਆ ਗਿਆ ਯਾਰ ਡੋਰ ਦੀਆਂ ਲਮਕਦੀ ਜਾ ਰਹੀ ਹੈ ਇਹਨਾਂ ਨੂੰ ਠਾ ਦੇਣਾ ਦਰਵਾਜੇ ਚ ਵੱਜਣਾ ਇਹੋ ਸਰੀ ਵਾਲੇ ਤਾਂ ਕੁਛ ਨੀ ਆਪਣੇ ਪਿੰਡਾਂ ਮਾ ਨਾ ਪਹਿਲਾਂ ਜਿਹੜੇ ਘਰ ਬਣਾਏ ਕਰਾਂਦੇ ਨਾ ਤਾਂ ਉਨਕੀ ਬਾਉਂਡਰੀ ਪਹਿਲਾਂ ਕੰਚ ਲਾ ਦੇ ਕਰਾਂਦੇ ਵਿੰਡੋ ਲਾਏ ਕੰਚ ਲਾ ਦੇ ਕਰਾਂਦੇ ਅਰ ਐਸੇ ਨਾ ਪਿੰਡਾਂ ਮਾ ਆਪਣੇ ਆਪਣੇ ਵੈਸੇ ਸਾਰੇ ਜਵਾਕ ਢੀਠ ਹੋਵਾਂ ਇਹ ਤੋਂ ਚੱਲ ਨਰਮ ਨਰਮ ਸੇ ਹੋਣ ਲੱਗੇ ਜਵਾਕ ਵੀ ਪਹਿਲਾਂ ਬਹੁਤ ਢੀਠ ਹੋਏ ਕਰਾਂਦੇ ਭੈਣ ਚੋ ਤੋ ਇਸ ਤਰ੍ਹਾਂ ਹੀ ਪਤੰਗ ਡਾਰਿਆ ਉਹ ਪਤਾ ਨਹੀਂ ਉਸਕਾ ਕਿਆ ਹੋਇਆ ਪੌੜੀਆਂ ਬਾਤੇ ਫਿਸਲ ਗਾ ਨਾ ਉੱਪਰਲੀ ਤੇ ਇੱਧਰਲੀ ਸਾਈਡ ਗਿਰ ਗਿਆ ਉਸਕੀ ਬੇਚਾਰੀ ਪੂਰੀ ਬਾਂਹ ਵੱਢ ਗਈ ਉਹਦੇ ਤੇ ਕੱਚ
यार लाया केड़े मोटिव नु सी मुंडा आपदा ही बड़वा लिया इतना मतलब उसके खेल तो खराब होया वो कांच पैन चो लाए करांदे बहुत उसमा जेड़ी तेरी निचली खांदा मुंडा ही समझ लगदी वो जेड़ा मिस्त्री वो लाके जांदा सी वो बोतलां उथे उथे ही तोड़दा सी उत्ते ही वही तोड़दा ओए पता क्या जेड़ा जेड़ा वो कांदा कांदमा तो मिलाए करांदे भी उसका सीमेंट और रेते का मिक्स मसाला जेड़ा वो कांच वाला होए करांदा वो साला सीमेंट सीमेंट के लाए करांदे कल्ला भी सीमेंट में कट जा वो छोकरेगा यहां से खड़ी पूरी बाह पड़ गई उसकी और तक देख ला 2 रुपए दे पतंग पीछे और 5 रुपए दी डोर पीछे जवाक है ना जा आदी जान दी जान जान दा भला ओए पता नहीं क्या सो साडे मोटरसाइकिलां च बहुत बज्जे ने हां आए सड़क ते क्यों मुरे ते देखना नहीं टायर उनके खिल चल रहे इस तरह जी टायर इस तरह घुमा कर इस तरह कार नहीं पास किट मार के चल लगे टायर है इस तरह ला का पास कढ़ा लेते अपना तेरा भेड़ साथी बन गया यार क्या हद है पता यार जिन्ना टाइम कर ठीक है अपना बस इन्ना पता डंडा मार के मूहे चल रहा फड़के खड़ा पैदा नहीं होंगे पिछले मैं साल पाई ओ उ रखा हुआ डैडी ने टायर आई डोंट नो कितने काम आना कितने काम नहीं आना उत्ते रखा हुआ मेरे को ना तो साइकिल का टायर से मैं स्कूटर वाला तारू मैं डंडा ही मोटा चाहिए भजाने वास्ते मैं तो चढ़ गया भी उत्ते ਜਦੋਂ ਕਹਿੰਦੇ ਕੇਰਾ ਟੀਨਾ ਹੀ ਇਹਦੇ ਪੈਰ ਗਏ ਮੈਂ ਬਗਦੋਲ ਜ਼ਿਆਦਾ ਹੁੰਦਾ ਸੀ ਟੀਨਾ ਹੀ ਫੜਾਕ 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 ਡੰਗ ਵੈਰੀ ਨਾਈਸ ਉਹਦਾ ਮੈਂ ਬਚ ਗਿਆ ਜਿਹੜੀ ਉਹ ਵੀਡੀਓ ਜੀ ਨਹੀਂ ਵਿੱਚ ਉਹ ਪਾਈ ਜੇ ਤੋੜਦਾ ਹੁੰਦਾ ਉਹ ਡਿੱਗ ਜਾਂਦਾ ਸਾਰਾ ਮੈਂ ਪੈਰ ਜਿਹਾ ਰੱਖਿਆ ਟੀਨਾ ਹੀ ਸਾਰੀਆਂ ਥੱਲੇ ਮੈਂ ਬਨੇਰੇ ਜੇ ਦੇਖਦਾ ਕੱਚੀ ਕੱਚੀ ਜੀ ਹਾਸੀ ਹਸਰ ਤੇਰੇ ਬੁੜੇ ਭੜਕਾਉਣਾ ਹੋਰ ਮੇਰੇ ਡੈਡੀ ਨੇ ਮੈਨੂੰ ਬਨੇਰੇ ਪਤਾ ਗੇਰ ਦੇਣਾ ਭੈਣ ਦੇ ਯਾਰ ਟੀਨਾ ਗੇਰ ਦਿਆ ਮੈਂ ਕਿਹਾ ਇੰਨਾ ਸ਼ੁਕਰ ਕਰ ਵੀ ਮੈਂ ਗੇਰੀਆਂ ਨੇ ਕੋਈ ਨੁਕਸਾਨ ਹੋਣੋਂ ਬਚ ਗਿਆ ਤੁਸੀਂ ਸਵੇਰੇ ਅੰਦਰ ਬੜੇ ਹੁੰਦੇ ਤੇ ਉੱਤੋਂ ਡਿੱਗੀ ਜਾਂਦੀਆਂ ਇਹ ਫਿਰ ਇਹਦਾ ਜਿਹੜੀ ਕਹਿੰਦਾ ਮੈਨੂੰ ਮਾਰਨ ਦੀ ਸਾਜ਼ਿਸ਼ ਕਰ ਰਿਹਾ ਜਿਹੜਾ ਉਹ ਸਕੂਟਰ ਵਾਲਾ ਟਾਇਰ ਹੋਗਾ ਨਾ ਉਹ ਥੋੜਾ ਭਾਰੀ ਹੋਗਾ ਔਰ ਉਸ ਵਾਸਤੇ ਨਾ ਡੰਡਾ ਵੀ ਥੋੜਾ ਭਾਰੀ ਚਾਹੀਦਾ ਚਲਾਣੇ ਵਾਸਤੇ ਤਾਂ ਫਿਰ ਕਿਆ ਜਿਹੜੇ ਆਪਣੇ ਪਿੰਡ ਵਾਲੇ ਹੋਰ ਛੋਕਰੇ ਹੋਮਾ ਜਿਹੜੇ ਆਪਣਾ ਉਸਕਾ ਸਾਈਕਲ ਦਾ ਟਾਇਰ ਚਲਾ ਰਹੇ ਹੋਮਾ ਮੇ ਸਾਲੇ ਮੋੜ ਪਾਤੇ ਮੋੜ ਲਿਆ ਔਰ ਜਿਹੜਾ ਉਹ ਸਕੂਟਰ ਵਾਲਾ ਟਾਇਰ ਹੋਗਾ ਉਹ ਤੋਂ ਅੱਗੇ ਜਾਗਾ ਨਾਲੀ ਟੱਪੋਗਾ ਕੰਧ ਕੇ ਲੱਤ ਹੀ ਰੁਕਾ ਨਾਲੀ ਉਸ ਦਾ ਕੰਧ ਪਾ ਲੱਗਿਆ ਨਾਲੀ ਮਾ ਗਿਰ ਗਿਆ ਨਾਲੀ ਉਹਦੇ ਮਾਰ ਕੇ ਟਾਇਰ ਕਿਉਂਕਿ क्योंकि जो ए भजा लिया ना फिर उस गिल भज गा ना अपने हाथ घसराओ उस पता है मैं दसदा ना ज्यादा घसया हुआ टायर उस बरीक बरीक तारा तारा बस यार हम तो प्यार हो गया अपने टायर मोटर ते सैल ला दे मोटर घूमती है फिर तो घरे जिहड़ी जिहड़ी भी चीज मोटर ने सारी गत्ता खवा रही है मैं पता कदा कड्डा दी गिरा सीडी प्लेयर नहीं हुंदा गा ते अपने घर डैडी की कर देंदे सी वी उत्तों टप्पा जिहा खोल के रख लैंदे हां वी गबी गर्मी होगी ते मैं ना फिर देखिया मैं यार मोटर नहीं है पिछली मोटर कड लेना मैं तवे वाले नहीं कड़ा हूं भैन चोटी पिछली मोटर उसने पटाया चढ़ के तवा घूम आप कड ली बी वो लंबी चपटी जी मोटर गत्ता कटिया तीन तीन फंगा पखा बनाया मैं आराम सैल ला के ऐ फटके मैं खड़ा मैं मैं तो गत्ता गुस्सा से भी लाया क्योंकि एक बार ला लिया थाने फिर घूम जाए घूम पर इस तरह मोटर चारी इस तरह देख रहे जो तक जो तक सैलरी बैठे आंडी चलू तेरी एक ना गिल्ली मोटर जी होंगी ना उस मूहरे ना एक चिट्टी जी गरारी पखा जहा चलता दुए नही चलता भी गरारी लभण वास्ते अद्धा खैड़ का बाजार गाता संता दोपहर हो गई एक मिस्त्री जी सीरियसली लेंदा
टांके ला दे तारा जोड़ के मैंने जोड़ के ना उत्ते मोम डेग ली कहना हां भी फिर जुड़ जाएगा भी टांका लैदा टांका टांका हो जो पूरा पक्का मैं घरे तीन चार मोमबत्ती फूक दी आए मोमबत्ती अपने आप बहुत पक्का दिखाना भी थोड़ा पहला छोटे छोटे जवाक से डरे करा भैन चो गर्म आयो फिर उसके बाद थोड़े सर्टन लेवल एज पर पहुंच गए अपने हाथ पर मोम घेरे करा देखा सीधे तो नहीं दुख लगता उसमें पैगा उनके बीच में रीला इस तरह कर देते रीला बिजली मारा बेटा ना खासा पड़ाया मैं पता क्या फुद्दू काम करना इधर तो पिलर पा बंद दिया फिर वो पर जाकर गेट के उसके कुंडे के लंबा दिया फिर इधर जाकर पेटे के लंबा दिया फिर इधर जाकर और जाल बना देना सारा और ना मैं उसके ऊपर टप रहा बस मैं निकट तो नीचे साढ़े नीचे खेतों क्यों कर लंघते बिजली वाली वो असि ना चोरी चोरी कैस्टी तोड़नी कट के ना रील उपर उपर तराई जानी करके होट पादनी ए करके होट पादनी ए बस एंड एंड रिजल्ट कुछ नहीं सी ओदा एंड रिजल्ट सी भी सरबजीत पो है मैं भी ये सोच रहा भी मैं उसका ना तो कोई गेम थी हो मैं सारा जाल बना देना और फिर उसके बाद मैं तोड़ भी रहा उन्हें फिर दोबारा उनकी गठ मार रहा और मैं ऊपर टप भी नहीं रहा मैं नीचे नु निकल रहा उनके फिर मैं क्यों निकल रहा फिर तेन हूं पता लगता मैंने मैंने सारे सारे फुद्दू मैंने हासी अजकल भी होंगी है भी भैन चो घटो घट इन मोटर कट्ठिया कर रखी कोई मंतव नहीं है कोई, कोई, एक कोई। भी परसेंट नहीं एक ना दिवाली से भी जो बंब जो मुके जाते ना सिंखा की डब्बी वह करके ना सैड से सीख फट के एज मार के देख देंगे मैं भी फिल्म च देखा सीन बनाया करके आए करके मारने वाली जो लोह सी आए मतलब डब्बी फट के नाल ही ला के ना वो ये मतलब गूठे ना एक सरा के आए सिड़ देनी सामने मुझे बलदी नहीं जो मारी गए एक्सपीरियंस जहा होने लग गया थोड़ा जहा बलन लग गई मैं ना चौड़ चौड़ च एक तो डेगती उन्हें कुर्ता पजामा या लीलन जला बार रखा मच गया उन्हें खूंजे तो मच गया पजामे कुर्ते पजामे एक थाने चीज करी कदी जिस तरह चूल्हे पर रोटी बन रही है बड़ी पतली सी लकड़ी होगी थारे पास कुछ खेल लेने कुछ कर लेने कुछ नहीं है रात हो रही है लकड़ी सी चक्की इस तरह घुमाई जाना जी जहां फूकी होगा उसके बनी जाना इस तरह चक मजा आ रहा फिर ऐसा बना दिया पता नहीं क्या फुलचड़ी फुलचड़ी तो कम फुलचड़ी का कम लेंदा ही चल ये तो है पिंड दी खेडा खुडा सरबजीत चल बस बंद होना लैपटॉप मैं बस आई थिंक इन्हें भाई ने पूछा था क्या अभी पिट्ठू बारे पूछा जी भाई ने पिट्ठू बारे पूछा था हो गया पिट्ठू हो गया पिट्ठू गर्म हो गया पिट्टू गर्म कर दिया भाई हो गया ये तो सारे पिंड है कि चल बातें खिंच के बैठ गए किसी कोई गेम सब तो छुट गई हो तो कमेंटा में सानू जरूर दसना भी आई गेम छुट गई बाकी चैनल सब्सक्राइब कर लियो तो इंस्टाग्राम से जरूर फॉलो करा करो।